ਪਾਵਾ ਤੂਰ ਤੇਰੇ ਦਾਸ ਕੀ ਨਾਨਕ ਕੁਰਬਾਨੀ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਮੌਤ ਇੱਕ ਅਟਲ ਸਚਾਈ ਹੈ, ਗੁਰਬਾਣੀ ਦਾ ਇਹ ਪ੍ਰਮਾਣ ਹੈ। ਮਲ ਕਲ ਜਾਂ ਮੌਤ ਜਾਂ ਆਪਸੀ ਸਭ ਦਰਵਾਜ਼ੇ ਭੰਨ, ਇਹ ਹਰ ਇੱਕ ਨੂੰ ਮੌਤ ਆਉਣੀ ਹੈ ਤੇ ਸਭ ਦਰਵਾਜ਼ੇ ਭੰਨ ਆਉਂਦੀ ਹੈ। ਇਹ ਹੁਕਮ ਹੈ ਪਰਮੇਸ਼ਵਰ ਦਾ, ਸੱਚੇ ਪਾਤਸ਼ਾਹ ਦਾ। ਪਰ ਜੇ ਇਸ ਹੁਕਮ ਦੇ ਅਨੁਸਾਰ ਆਪਾਂ ਚੱਲੀਏ ਤੇ ਗੁਰੂ ਸਾਹਿਬ ਸੱਚੇ ਪਾਤਸ਼ਾਹ ਕੇ ਇਸ ਹੁਕਮ ਦੇ ਵਿੱਚ ਬੜੀ ਬਖਸ਼ਿਸ਼ ਕਰਦੇ ਨੇ। ਮਲ ਕਲ ਮੌਤ ਜਾਂ ਆਪਸੀ ਸਭ ਦਰਵਾਜ਼ੇ ਭੰਨ, ਤਿੰਨਾਂ ਪਿਆਰਿਆਂ ਭਾਈਆਂ ਅੱਗੇ ਦਿੱਤਾ ਬੰਨ। ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਵਿੱਤਰ ਹਾਜ਼ਰੀ ਚ ਸਾਡੇ ਬਹੁਤ ਹੀ ਸਤਿਕਾਰਯੋਗ ਬਜ਼ੁਰਗ ਸਤਿਕਾਰਯੋਗ ਮਹਿੰਦਰ ਸਿੰਘ ਜੀ ਦੀ ਅੰਤਮ ਅਰਦਾਸ ਵਿੱਚ ਸ਼ਾਮਲ ਸਮੂਹ ਸਾਧ ਸੰਗਤ ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਆਪਾਂ ਸਾਰੇ ਬੜੀ ਭਾਂਤ ਜਾਣੂ ਹਾਂ ਕਿ ਸਤਿਕਾਰਯੋਗ ਸਾਡੇ ਬਜ਼ੁਰਗਾਂ ਨੂੰ ਜਿਹੜਾ ਵੀ ਇਨਸਾਨ ਇਸ ਸੰਸਾਰ ਤੇ ਪੈਦਾ ਹੋਇਆ ਹੈ ਆਖਰ ਇੱਕ ਦਿਨ ਉਸਨੇ ਜਾਣਾ ਹੈ, ਕਿਉਂ ਇਹ ਪਾਤਸ਼ਾਹ ਜੀ ਦਾ ਹੁਕਮ ਹੈ ਗੁਰੂ ਸਾਹਿਬ ਦਾ। ਸੰਸਾਰ ਦੇ ਵਿੱਚ ਰਹਿ ਕੇ ਅੱਜ ਅਸੀਂ ਵਿਛੜੀ ਹੋਈ ਰੂਹ ਸਰਦਾਰ ਮਹਿੰਦਰ ਸਿੰਘ ਜੀ ਮਹਿਲ ਜਿਨ੍ਹਾਂ ਦੀ ਅੰਤਮ ਅਰਦਾਸ ਵਿੱਚ ਸ਼ਾਮਲ ਹੋਏ ਹਾਂ। ਮੇਰੇ ਤੋਂ ਪਹਿਲਾਂ ਬੋਲਣ ਵਾਲੇ ਬੁਲਾਰਿਆਂ ਨੇ ਆਪ ਜੀ ਨੂੰ ਬੜੇ ਵਿਸਤਾਰ ਸਾਹਿਬ ਦੱਸਿਆ ਹੈ। ਸਰਦਾਰ ਮਹਿੰਦਰ ਸਿੰਘ ਜੀ ਮਹਿਲ ਇੱਕ ਸਾਰੇ ਹੁਕਮਰਾਨ ਪੂਰੇ ਇਨਸਾਨ ਸਨ ਔਰ ਇੱਕ ਐਸਾ ਵਿਅਕਤੀ ਸਨ ਜਿਨ੍ਹਾਂ ਨੇ ਡਿੱਠੇ ਸਭੇ ਤਾਪ ਨਹੀਂ ਕੁਝ ਕਿਹਾ ਬਦੋ ਪੁਰਖ ਵਧਾਤੇ ਤਾਂ ਤੋਂ ਸੋਹੇ। ਸ੍ਰੀ ਦਰਬਾਰ ਸਾਹਿਬ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਹਜ਼ੂਰੀ ਰਾਗੀ ਜੱਥੇ ਨੇ ਬਹੁਤ ਹੀ ਵਿਰਾਗਮਈ ਕੀਰਤਨ ਕਰ ਸੰਗਤਾਂ ਨੂੰ ਨਿਹਾਲ ਕੀਤਾ ਹੈ। ਉਸ ਤੋਂ ਉਪਰੰਤ ਅੰਤੇ ਸਤਿਗੁਰ ਬੋਲਿਆ ਮੈਂ ਪਿੱਛੇ ਕੀਰਤਨ ਕਰਿਓ ਕੁਰਬਾਨ ਜੀ ਕੇਸੋ ਗੋਪਾਲ ਪੰਡਿਤ ਸੱਜੋ ਹਰ ਹਰ ਕਥਾ ਪੜੇ ਪੜੇ। ਬਹੁਤ ਹੀ ਸਤਿਕਾਰਯੋਗ ਅਮਰੇਸ਼ ਪ੍ਰਤਾਪ ਸਿੰਘ ਜੀ ਕਹਿ ਲਓ ਔਰ ਉਹਨਾਂ ਦੇ ਜਨਰਲ ਸਕੱਤਰ ਜੋੜ ਮਾਝਾ ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਮਹਿੰਦਰ ਸਿੰਘ ਜੀ ਦੀ ਅੰਤਮ ਅਰਦਾਸ ਵਿੱਚ ਸ਼ਾਮਲ ਗੁਰੂ ਰੂਪ ਸਾਹਿਬ ਸਿੰਘ ਜੀ ਫਤਿਹ ਬੁਲਾਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੁਨਿਹਾਲ ਬੋਲੇ ਸੁਨਿਹਾਲ ਵਾਜਪੇ
Leo.
Thank you.
ਕਹੋ ਨਾਨਕ ਤਿਰ ਕੁਛ ਨਹੀਂ ਸੁਪਨੇ ਜੋ ਸੰਸਾਰ ਚਿੰਤਾ ਤਾਂ ਕੀ ਕੀਜੀਐ ਜੋ ਅਨਹੋਣੀ ਹੋਏ ਇਹੋ ਮਾਰਗ ਸੰਸਾਰ ਕੋ ਨਾਨਕ ਥਿਰ ਨਹੀਂ ਹੋਏ ਜੋ ਉਪਜੋ ਸੋ ਬਿਰਸ ਹੈ ਪਰੋ ਆਜ ਕੈ ਕਾਲ ਨਾਨਕ ਹਰ ਗੁਣ ਗਾਇਨ ਸ਼ਾਰ ਸਗਲ ਜੰਜਾਲ ਸਤਿਗੁਰੂ ਗਰੀਬ ਨਵਾਜ ਸੱਚੇ ਪਾਤਸ਼ਾਹ ਸਤਿਗੁਰੂ ਜੀ ਦੇ ਸਾਜੇ ਨਵਾਜ ਜੀ ਸਾਧ ਸੰਗਤ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਆਪ ਸਰਬੱਤ ਸੰਗਤਾਂ ਵਿਛੜੀ ਹੋਈ ਆਤਮਾ ਸਰਦਾਰ ਮਹਿੰਦਰ ਸਿੰਘ ਜੀ ਇਹਨਾਂ ਦੇ ਅੰਤਮ ਅਰਦਾਸ ਸ਼ਮੂਲੀਅਤ ਵਾਸਤੇ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਸਭਨਾਂ ਦੇ ਚਰਨਾਂ ਵਿੱਚ ਜੁੜ ਬੈਠੇ ਹੋ ਵਿਛੜੀ ਹੋਈ ਆਤਮਾ ਨਿਮਿਤ ਉਹਨਾਂ ਦੇ ਪਰਿਵਾਰ ਵੱਲੋਂ ਉਹਨਾਂ ਦੇ ਸਪੁੱਤਰਾਂ ਭਾਈ ਸੁਖਵਿੰਦਰ ਸਿੰਘ ਜੀ ਭਾਈ ਚਰਨਜੀਤ ਸਿੰਘ ਜੀ ਅਥਵਾ ਸਮੂਹ ਪਰਿਵਾਰ ਵੱਲੋਂ ਪਰਸੋਂ ਦੇ ਰੋਜ਼ ਤੋਂ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਪਵਿੱਤਰ ਬਾਣੀ ਦੇ ਅਖੰਡ ਜਾਪ ਆਪਣੇ ਗ੍ਰਹਿ ਵਿਖੇ ਰਖਾਉਣਾ ਕਰਕੇ ਆਦ ਤੋਂ ਮਧ ਮਧ ਤੋਂ ਵੰਗ ਨਿਰਵਿਘਨਤਾ ਸਹਿਤ ਗੁਰੂ ਕੀ ਬਾਣੀ ਦੇ ਭੋਗ ਪੈਣਾ ਕੀਤੇ ਹਨ ਉਪਰੰਤ ਸ੍ਰੀ ਦਰਬਾਰ ਸਾਹਿਬ ਜੀ ਦੇ ਹਜ਼ੂਰੀ ਲਾਗੇ ਜਥੇ ਵੱਲੋਂ ਵਿਰਾਗਮਈ ਸ਼ਬਦਾਂ ਦੇ ਕੀਰਤਨ ਗੁਰੂ ਕੇ ਸੰਗਤਾਂ ਨੇ ਸਰਵਣ ਕੀਤੇ ਹਨ ਰੱਬੀ ਬਾਣੀ ਦੇ ਜਾਪ ਦੇ ਨਾਲ ਵਿਛੜੀ ਆਤਮਾ ਉਹਦੇ ਭਲੇ ਵਾਸਤੇ ਸਤਿਗੁਰਾਂ ਦੀਆਂ ਬਖਸ਼ਾਂ ਹੁੰਦੀਆਂ ਹਨ ਸਤਿਗੁਰੂ ਸਾਹਿਬ ਸੱਚੇ ਪਾਤਸ਼ਾਹ ਸਤਿਗੁਰਾਂ ਦੇ ਬਸਾਵਲੀ ਨਾਮੇ ਵਿੱਚ ਵਚਨ ਹਨ ਪੂਰਨ ਹੋਏ ਮਨੋਰਥ ਬਾਂਸ਼ਤ ਪਾਠ ਕਰੇ ਜੇ ਕਰਾਵੇ ਗੁਰੂ ਜੇ ਕੋਈ ਗੁਰੂ ਕਾ ਸਿੱਖ ਪਾਠ ਕਰਦਾ ਹੈ ਜੇ ਨਹੀਂ ਕਰ ਸਕਦਾ ਕੋਈ ਪਾਠ ਕਰਵਾਉਂਦਾ ਹੈ ਸਰਵਣ ਕਰਦਾ ਹੈ ਪੂਰਨ ਹੋਏ ਮਨੋਰਥ ਬਾਂਸ਼ਤ ਪਾਠ ਕਰੇ ਜੇ ਕਰਾਵੇ ਗੁਰੂ ਸਿੱਖ ਸਰੀਰ ਤਾਂ ਜਿਸ ਪੀਛੇ ਗ੍ਰੰਥ ਕੋ ਪਾਠ ਕਰਾਵੇ ਗੁਰੂ ਜੇ ਕੋਈ ਸਿੱਖ ਸਰੀਰ ਛੱਡ ਜਾਵੇ ਉਹਦੇ ਤੋਂ ਮਗਰੋਂ ਗੁਰੂ ਕੀ ਪਵਿੱਤਰ ਬਾਣੀ ਦੇ ਪਾਠ ਜਾਪ ਕਰਵਾਉਣੇ ਸਹਿਜ ਪਾਠ ਅਖੰਡ ਪਾਠ ਇਹ ਸਤਿਗੁਰੂ ਸਾਹਿਬ ਸੱਚੇ ਪਾਤਸ਼ਾਹ ਪੰਜਵੇਂ ਪਾਤਸ਼ਾਹ ਸਤਿਗੁਰਾਂ ਦੇ ਵਚਨ ਬਸਾਵਲੀ ਨਾਮੇ ਵਿੱਚ ਜ਼ਿਕਰ ਆਉਂਦਾ ਹੈ ਸਤਿਗੁਰੂ ਸਾਹਿਬ ਸੱਚੇ ਪਾਤਸ਼ਾਹ ਸਤਿਗੁਰਾਂ ਦੀ ਪਵਿੱਤਰ ਬਾਣੀ ਦੇ ਨਿਰਵਿਘਨਤਾ ਸਹਿਤ ਭੋਗ ਪੈਣਾ ਕੀਤੇ ਹਨ ਉਪਰੰਤ ਗੁਰੂ ਕੇ ਕੀਰਤਨ ਹੋਏ ਹਨ ਕਲਯੁਗ ਵਿੱਚ ਕੀਰਤਨ ਪ੍ਰਧਾਨਾ ਗੁਰਮੁਖ ਜਪੀਏ ਲਾਇਆ ਧਿਆਨਾ ਕਲਯੁਗ ਦੇ ਵਿੱਚ ਸਤਿਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਕੀਰਤਨ ਦੀ ਮਹਾਨਤਾ ਜ਼ਿਆਦਾ ਕਥਨ ਕੀਤੀ ਹੈ ਕਥਾ ਤੋਂ ਬਾਅਦ ਵਾਹਿਗੁਰੂ ਕੀਰਤਨ ਦੇ ਬਾਅਦ ਕਥਾ ਦੇ ਬਾਰੇ ਆਉਂਦੀ ਹੈ ਸਭ ਤੋਂ ਉੱਤਮ ਹਰ ਕੀ ਕਥਾ ਨਾਮ ਸੁਣ ਦਰਦ ਦੁੱਖ ਲੱਥਾ ਸਭ ਤੋਂ ਸ੍ਰੇਸ਼ਟ ਗੁਰੂ ਕੀ ਬਾਣੀ ਦੀ ਕਥਾ ਹੈ ਪਰ ਕਥਾ ਉਹ ਆ ਜਿਸ ਕਥਾ ਦੇ ਨਾਲ ਗੁਰ ਸ਼ਬਦ ਦੇ ਨਾਲ ਜੁੜਿਆ ਜਾਵੇ ਗੁਰ ਸ਼ਬਦ ਨਾਲ ਸੁਪਨ ਦੇ ਵਲੀਨ ਹੋਵੇ ਉਹਦਾ ਨਾਂ ਹੈ ਕਥਾ ਕਾਹੋ ਪਰ ਸਰੂਪ ਥਾਂ ਥਾਂ ਸਰੂਪ ਥਾਂ ਦੀ ਪ੍ਰਾਪਤੀ ਦੇ ਵਚਨ ਗੁਰੂ ਕੀ ਬਾਣੀ ਅਨੁਸਾਰ ਗੁਰੂ ਕੇ ਆਸ਼ੇ ਅਨੁਸਾਰ ਸੰਗਤ ਵਿੱਚ ਕੀਤੇ ਜਾਣ ਉਹਨੂੰ ਗੁਰੂ ਕੀ ਬਾਣੀ ਦੀ ਕਥਾ ਕਿਹਾ ਜਾਂਦਾ ਹੈ ਗੁਰੂ ਘਰ ਦੇ ਵਿੱਚ ਛੇਵੇਂ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ ਸਤਿਗੁਰਾਂ ਦੀ ਸਾਖੀ ਆਉਂਦੀ ਹੈ ਅੰਤਮ ਸਮੇਂ ਬਾਰੇ ਸਤਿਗੁਰੂ ਸਾਹਿਬ ਸੱਚੇ ਪਾਤਸ਼ਾਹ ਸ੍ਰੀ ਹਰਗੋਬਿੰਦਪੁਰ ਸਾਹਿਬ ਸੁਸ਼ੋਭਿਤ ਹਨ ਸਤਿਗੁਰਾਂ ਦੇ ਚਰਨਾਂ ਵਿੱਚ ਇੱਕ ਪੰਡਿਤ ਆਇਆ ਪੰਡਿਤ ਦਾ ਨਾਮ ਸੀ ਨਿਰਧਾਰਨ ਵਿਦਵਾਨ ਪੰਡਿਤ ਵੇਦਾਂ ਸ਼ਾਸਤਰਾਂ ਦੀ ਪ੍ਰਾਣਾਂ ਦੀ ਕਥਾ ਕਰਨ ਵਾਲਾ ਪਰ ਕੁਦਰਤ ਦੇਵ ਨੇ ਐਸੀ ਹੋਣਾ ਕੀਤੀ ਅੱਤ ਵਿਦਵਾਨ ਹੁੰਦਿਆਂ ਹੋਇਆ ਵੀ ਪਰ ਉਹਦਾ ਕਿਤੇ ਟਿਕਾਣਾ ਨਾ ਬਣਿਆ ਪੈਰ ਨਾ ਲੱਗਣਾ ਕੀਤੇ ਰੋਜੀ ਦੇ ਪੱਖ ਤੋਂ ਬੜਾ ਤੰਗ ਸੀ ਬੜਾ ਦੁਖੀ ਸੀ
ਮਾਈਕੀ ਪੱਗ ਤੋਂ ਪਰਿਵਾਰ ਵਿੱਚ ਬਹੁਤ ਜ਼ਿਆਦਾ ਤੰਗੀ ਸੀ। ਚਲਦਿਆਂ ਚਲਦਿਆਂ ਸਤਿਗੁਰਾਂ ਦੇ ਚਰਨਾਂ ਵਿੱਚ ਪਹੁੰਚਣਾ ਕੀਤਾ। ਸਤਿਗੁਰੂ ਸਾਹਿਬ ਜੀ ਨੂੰ ਬੇਨਤੀ ਕੀਤੀ, ਸੱਚੇ ਪਾਤਸ਼ਾਹ ਮੈਂ ਭਗਵਾਨ ਪੰਡਤ ਹਾਂ, ਮੈਂ ਕਥਾ ਕਰਦਾ, ਮੈਂ ਵੇਦਾਂ ਦੀ ਕਥਾ ਜਾਣਦਾ ਹੈ, ਪੁਰਾਣਾਂ ਦੀ ਕਥਾ ਜਾਣਦਾ ਹੈ, ਸ਼ਾਸਤਰਾਂ ਦੀ ਕਥਾ ਜਾਣਦਾ ਹੈ, ਸਿਮਰਤੀਆਂ ਵੀ ਸਾਰੀਆਂ ਪੜੀਆਂ ਨੇ, ਬਹੁਤ ਜ਼ਿਆਦਾ ਵਿਦਾਤ ਪੜਦਾ ਕੀਤਾ ਹੈ ਸੱਚੇ ਪਾਤਸ਼ਾਹ, ਪਰ ਮੇਰਾ ਰੋਜ਼ੀਨਾ ਨਹੀਂ ਚੱਲ ਰਿਹਾ। ਆਪ ਜੀ ਕਿਰਪਾ ਕਰੋ, ਜੇ ਕਿਤੇ ਆਗਿਆ ਕਰਕੇ ਆਪ ਜੀ ਦੇ ਚਰਨਾਂ ਵਿੱਚ ਦਾਸ ਨੂੰ ਕੋਈ ਸਮਾਂ ਕਥਾ ਕਰਨ ਵਾਸਤੇ ਟਾਈਮ ਦਿੱਤਾ ਜਾਵੇ ਤੇ ਮੇਰਾ ਰੋਜ਼ੀਨਾ ਚੱਲ ਜਾਵੇਗਾ, ਸੰਗਤਾਂ ਕਥਾ ਸਰਵਣ ਕਰਨਗੀਆਂ। ਸਤਿਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਮੌਜ ਆ, ਕਿਹੜੇ ਤਰੀਕੇ ਨਾਲ ਕਿਹੜੇ ਢੰਗ ਨਾਲ ਬਖਸ਼ਾ ਕਰਦੀਆਂ ਨੇ, ਕਿਤੇ ਕਥਾ ਸੁਣ ਕੇ ਵੀ ਬਖਸ਼ਾ ਕਰਦੇ ਨੇ, ਕਿਤੇ ਬਾਈ ਧਾਰ ਦੇ ਰਾਜਿਆਂ ਨੂੰ 52 ਕਈਆਂ ਵਾਲਾ ਝੋਲਾ ਪਾ ਕੇ ਕਈ ਫੜਾ ਕੇ ਉਹਨਾਂ ਨੂੰ ਕਿਲੇ ਵਿੱਚੋਂ ਬਾਹਰ ਕੱਢ ਕੇ ਬੰਦੀ ਖਾਨੇ ਵਿੱਚੋਂ, ਉੱਥੇ ਵੀ ਕਿਰਪਾ ਕਰਦੇ ਨੇ। ਕਿਤੇ ਤੀਸਰੇ ਜਾਮੇ ਦੇ ਸਤਿਗੁਰੂ ਸਾਹਿਬ ਸੱਚੇ ਪਾਤਸ਼ਾਹ ਬੌਲੀ ਸਾਹਿਬ ਤੀਰਥ ਰਚਨਾ ਕਰਕੇ ਆਗਿਆ ਕਰ ਦਿੰਦੇ ਨੇ, ਜੇ ਕੋਈ ਗੁਰੂ ਕਾ ਸਿੱਖ ਹਰ ਪੌੜੀ ਤੇ ਹਰ ਵਾਰੀ ਇਸ਼ਨਾਨ ਕਰਕੇ 84 ਪਾਠ ਜਪਜੀ ਸਾਹਿਬ ਦੇ 84 ਵਾਰੀ ਇਸ਼ਨਾਨ ਗੁਰੂ ਕਾ ਸਿੱਖ ਕਰੇ, ਅਰਦਾਸ ਕਰਕੇ ਆਰੰਭ ਕਰੇ ਤੇ ਅਰਦਾਸ ਦੇ ਸਹਿ ਸਮਾਪਤੀ ਕਰੇ, ਉਹਦੀ ਮੁਕਤੀ ਹੋਵੇਗੀ। ਜੇ ਕਿਤੇ ਹੋਰ ਬਹੁਤੇ ਮੇਰਾ ਦੇ ਘਰ ਵਿੱਚ ਆਉਂਦੇ ਨੇ ਸੰਨ ਸਾਹਿਬ ਬਸਰ ਕੇ ਗੱਲਾਂ, ਜਿੱਥੇ ਸਤਿਗੁਰੂ ਸਾਹਿਬ ਸੱਚੇ ਪਾਤਸ਼ਾਹ ਭਾਈ ਦਾਤੂ ਦੇ ਲੱਤ ਮਾਲ ਤੋਂ ਸਤਿਗੁਰੂ ਸਾਹਿਬ ਸੱਚੇ ਪਾਤਸ਼ਾਹ ਸ੍ਰੀ ਗੋਇੰਦਵਾਲ ਸਾਹਿਬ ਤੋਂ ਤੱਕ ਛੱਡ ਕੇ ਇੱਥੇ ਆ ਗਏ ਸਨ। ਸਤਿਗੁਰੂ ਸਾਹਿਬ ਜੀ ਉੱਥੇ ਆਪਣੇ ਬਾਹਰ ਜਿੱਥੇ ਜ਼ਮੀਨ ਸੀ ਉੱਥੇ ਕਮਰੇ ਦੇ ਵਿੱਚ ਆ ਬੈਠਣਾ ਕੀਤਾ, ਸੰਬੰਧੀ ਲਾ ਲਏ ਤੇ ਨਾਲ ਜਿਹੜੇ ਉੱਥੇ ਸੇਵਾਦਾਰ ਸਨ ਆਗਿਆ ਕਰ ਦਿੱਤੀ, ਦਰਵਾਜ਼ਾ ਬੰਦ ਕਰਕੇ ਅੱਗੇ ਲਿੰਬੜਾ ਕਲਮੜਾ ਕਰ ਦਿਓ, ਬਿਲਕੁਲ ਕੋਈ ਚੀਤ ਨਾ ਹੋਵੇ, ਅੰਦਰ ਕੋਈ ਝਾਤੀ ਨਾ ਵਾਰ ਨਾ ਕਰੇ, ਬਾਹਰ ਲਿਖ ਕੇ ਲਾ ਦਿੱਤਾ, ਜਿਹੜਾ ਸਾਡਾ ਦਰਵਾਜ਼ਾ ਖੋਲੇਗਾ ਨਾ ਸਾਡਾ ਸਿੱਖ ਹੋਵੇਗਾ ਨਾ ਅਸੀਂ ਉਹਦੇ ਗੁਰੂ। ਸੰਗਤਾਂ ਬਿਹਲ ਹੋ ਗਈਆਂ, ਬਾਬਾ ਬੁੱਢਾ ਸਾਹਿਬ ਨੂੰ ਬੇਨਤੀ ਕੀਤੀ, ਬਾਬਾ ਜੀ ਆਪਣੇ ਆਪ ਨੂੰ ਗੁਰੂ ਕਾ ਸਿੱਖ ਖਵਾਉਂਦਿਆਂ ਹੋਇਆਂ ਇਹ ਨੀ ਕਿ ਸਤਿਗੁਰੂ ਬਾਬਾ ਜੀ ਵਿਚਾਰਨਾ ਕੀਤਾ, ਕਿਤੇ ਇਹ ਨਾ ਕਹਿਣ ਕਿ ਬਾਬਾ ਜੀ ਵੱਡੇ ਆ, ਸਤਿਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਘੋੜੀ ਦੇ ਕੋਲ ਖਲੋ ਕੇ ਕਾਠੀ ਪਾ ਕੇ ਆ ਗਿਆ ਕਿ ਬਾਬਾ ਜੀ ਨੇ ਵਚਨ ਕੀਤਾ ਘੋੜੀ ਤਿੰਨ ਲੋਕ ਦੇ ਮਾਲਕ ਸੱਚੇ ਪਾਤਸ਼ਾਹ ਤੇਰੇ ਸਵਾਰੀ ਕਰਦੇ ਰਹੇ, ਆਪ ਉਸ ਪਾਸੇ ਜਾਣਾ ਕਰ, ਸਾਨੂੰ ਸਤਿਗੁਰੂ ਦੀ ਚਰਨ ਛੋਹ ਪ੍ਰਾਪਤ ਹੋ ਜਾਵੇ। ਘੋੜੀ ਅੱਗੇ ਅੱਗੇ ਚੱਲ ਪਈ ਬਸ ਕੇ ਗੱਲਾਂ, ਜਿੱਥੇ ਸੰਤ ਸਾਹਿਬ ਗੁਰਦੁਆਰਾ ਬਣਿਆ ਹੈ ਉੱਥੇ ਘੋੜੀ ਪਹੁੰਚ ਗਈ, ਜਾ ਕੇ ਜਦੋਂ ਵੇਖਿਆ ਦਰਵਾਜ਼ਾ ਬੰਦ, ਦਰਵਾਜ਼ੇ ਤੇ ਲਿਖਿਆ ਹੋਇਆ ਹੈ ਬਾਬਾ ਬੁੱਢਾ ਸਾਹਿਬ ਨੇ ਜੁਗਤੀ ਵਰਤਣਾ ਕੀਤੀ, ਪਿਛਲੇ ਪਾਸੇ ਕਮਰੇ ਨੂੰ ਸਰ ਲਾ ਕੇ ਅੰਦਰ ਚਲੇ ਗਏ, ਜਾ ਕੇ ਸਤਿਗੁਰਾਂ ਦੇ ਚਰਨਾਂ ਤੇ ਨਮਸਕਾਰ ਕੀਤੀ। ਸਤਿਗੁਰੂ ਸਾਹਿਬ ਕਹਿਣ ਲੱਗੇ ਬਾਬਾ ਜੀ ਬਾਹਰ ਦਰਵਾਜ਼ੇ ਤੇ ਲਿਖਿਆ ਪੜਿਆ ਆਪ ਜੀ ਨੇ ਸੱਚੇ ਪਾਤਸ਼ਾਹ ਆਪ ਗੁਰੂ ਨਾਨਕ ਸਾਹਿਬ ਦਾ ਸਰੂਪ, ਸਤਿਗੁਰੂ ਜੀ ਆਪ ਜੀ ਨੇ ਪਹਿਲੇ ਜਾਮਿਆਂ ਚ ਬਚਨ ਬਚਨ ਕੀਤੇ ਸਨ, ਬੂੜਾ ਮੈਂ ਤੇ ਤੋਂ ਉਹਲੇ ਨਾ ਹੋਸੀ, ਗੁਰੂ ਨਾਨਕ ਸਾਹਿਬ ਨੇ ਬਾਬਾ ਬੁੱਢਾ ਸਾਹਿਬ ਨੂੰ ਬਚਨ ਕੀਤੇ, ਬੂੜਾ ਮੈਂ ਤੇ ਤੋਂ ਉਹਲੇ ਨਾ ਹੋਸੀ, ਮੈਂ ਕਦੇ ਤੇਰੇ ਤੋਂ ਪਾਸੇ ਦੀ ਹੋਵਾਂਗਾ, ਸਦਾ ਤੇਰੇ ਸਨਮੁਖ ਰਵਾਂਗਾ, ਸਤਿਗੁਰੂ ਜੀ ਤੁਹਾਡੇ ਦਰਸ਼ਨਾਂ ਤੋਂ ਬਿਨਾਂ ਜੋ ਮੁਸ਼ਕਲ ਔਖਾ ਤੁਹਾਡੇ ਦਰਸ਼ਨ ਚਾਹੀਦੇ ਨੇ, ਪਰ ਸੱਚੇ ਪਾਤਸ਼ਾਹ ਤੁਹਾਡੇ ਬਚਨ ਦੀ ਪਾਲਣਾ ਕੀਤੀ ਆ, ਦਰਵਾਜ਼ਾ ਵੀ ਖੋਲਿਆ, ਬਾਬਾ ਜੀ ਕਿਵੇਂ ਆਏ, ਸਤਿਗੁਰੂ ਜੀ ਸੰਨ ਲਾ ਕੇ ਅੰਦਰ ਆਇਆ, ਸਤਿਗੁਰਾਂ ਬਚਨ ਕਰ ਦਿੱਤੇ, ਸੰਨ ਬੀਜ ਨਾਲ ਜੋ ਲੱਗ ਜਾਵੇ ਸੋ ਜਮ ਜਮ ਕੇ ਪੰਥ ਨਾ ਪਾਵੇ, ਜਿਹੜਾ ਸੰਨ ਵੇਚਦੀ ਸਤਿਗੁਰੂ ਜੀ ਕਹਿਣ ਲੱਗੇ ਮੂਲ ਮੰਤਰ ਤੇ ਗੁਰ ਮੰਤਰ ਦਾ ਜਾਪ ਕਰਦੇ ਹਾਂ, ਸਾਡੇ ਚਰਨਾਂ ਦਾ ਧਿਆਨ ਕਰਕੇ ਗੁਰੂ ਅਮਰਦਾਸ ਜੀ ਦੇ, ਪਰ ਇਹ ਕਹਿ ਲੱਗੇ ਸੰਨ ਵੇਚਦੀ ਅੰਦਰ ਆਵੇਗਾ ਉਹ ਜਮਾਂ ਦੇ ਰਸਤੇ ਨਹੀਂ ਜਾਵੇਗਾ, ਉਹਨੂੰ ਮੁਕਤੀ ਪ੍ਰਾਪਤ ਹੋਵੇਗੀ। ਕਿਤੇ ਐਸੀਆਂ ਬਖਸ਼ਾਂ ਕੀਤੀਆਂ, ਮੇਰੀ ਪੀਰ ਦੇ ਮਾਲਕ ਨਿਤਾਨੰਦ ਤੋਂ ਕਥਾ ਸੁਣ ਕੇ ਮੁਕਤੀ ਦੇਣ ਦੀ ਬਖਸ਼ਾ ਕਰਨ ਲੱਗੇ ਨੇ, ਰਹਿਮਤਾਂ ਕਰਨ ਲੱਗੇ ਨੇ, ਆਗਿਆ ਕਰ ਦਿੱਤੀ ਪੰਡਿਤ ਨਿਤਾਨੰਦ ਨੂੰ, ਪੰਡਿਤ ਜੀ ਤੁਸੀਂ ਕਥਾ ਸਰਵਣ ਕਰਾਓ। ਕਥਾ ਸੁਣਾਉਂਦਿਆਂ ਸੁਣਾਉਂਦਿਆਂ 15 ਦਿਨ ਦਾ ਸਮਾਂ ਬਤੀਤ ਹੋਇਆ, 15ਵੇਂ ਦਿਨ ਪੰਡਿਤ ਜੀ ਨੇ ਕਥਾ ਕਰਦਿਆਂ ਗਰੁੜ ਪੁਰਾਣ ਦੇ ਹਵਾਲਿਆਂ ਦੇ ਨਾਲ, ਜੋ ਹਿੰਦੂ ਮਤ ਜਦੋਂ ਕੋਈ ਪੁਰਾਣੀ ਚੜ੍ਹਾਈ ਕਰ ਜਾਂਦਾ ਉੱਥੇ ਸੁੰਦਰ ਕਾਂਡ ਦੀ ਕਥਾ ਹੁੰਦੀ ਹੈ, ਉਹ ਸੁੰਦਰ ਕਾਂਡ ਕਹਿੰਦੇ ਨੇ, ਸੁੰਦਰ ਕਾਂਡ ਦੀ ਕਥਾ ਦੇ ਵਿੱਚ ਇਹ ਜ਼ਿਕਰ ਆਉਂਦਾ ਹੈ ਕਿ ਸੰਸਾਰੀ ਜੀਵ ਇਹ ਸੰਸਾਰ ਨੂੰ ਛੱਡ ਕੇ ਜਦੋਂ ਪ੍ਰਲੋਕ ਤੱਕ ਜਾਂਦਾ ਉਹਨੂੰ ਇੱਕ ਸਾਲ ਦਾ ਸਮਾਂ ਲੱਗਦਾ ਹੈ। ਇਹ ਕਥਾ ਪੰਡਿਤ ਜੀ ਨੇ ਸੰਪੂਰਨ ਕੀਤੀ, ਕਥਾ ਤੋਂ ਬਾਅਦ ਪੰਡਿਤ ਜੀ ਉੱਠੇ ਨੇ, ਸੰਗਤ ਦੇ ਪਿਛਲੇ ਪਾਸੇ 4 ਗੁਰੂ ਕੇ ਸਿੱਖ, ਭਾਈ ਸੁੰਦਰ ਜੀ, ਭਾਈ ਮਈਆ ਦਾਸ ਜੀ, ਭਾਈ ਨਿਹਾਲਾ ਜੀ
ਸੋ ਇਸ ਤਰ੍ਹਾਂ ਗੁਰੂ ਕੇ ਚਾਰ ਸਿੱਖ ਬੈਠੇ ਆਪਸ ਚ ਵਿਚਾਰਾਂ ਕਰ ਰਹੇ ਨੇ। ਵਿਚਾਰਾਂ ਕਰਦਿਆਂ ਕਰਦਿਆਂ ਭਾਈ ਸੁੰਦਰ ਜੀ ਕਹਿਣ ਲੱਗੇ, ਪੰਡਿਤ ਜੀ ਨੇ ਕਥਾ ਚ ਪੁਰਲੋਕ ਦੀ ਦੱਸਣਾ ਕੀਤੀ ਹੈ, ਬਹੁਤ ਵਧੀਆ ਵਰਾਗਮੀ ਕਥਾ ਹੈ। ਇੰਨੇ ਬਚਨ ਕਰਦਿਆਂ ਪੰਡਿਤ ਜੀ ਵੀ ਕੋਲ ਆ ਗਏ। ਸੋ ਭਾਈ ਸੁੰਦਰ ਜੀ ਕਹਿਣ ਲੱਗੇ, ਸਤਿਗੁਰੂ ਜੀ ਕਿਰਪਾ ਦੇ ਨਾਲ ਭਾਵੇਂ ਪੰਡਿਤ ਜੀ ਨੇ ਇਹ ਦੱਸਿਆ ਨਾ ਸਾਲ ਦਾ ਸਮਾਂ, ਮੈਂ ਚੰਗੀਆਂ ਘੰਟਿਆਂ ਚ ਪੁਰਲੋਕ ਵਿੱਚ ਜਾ ਸਕਦਾ। ਉਹਨਾਂ ਦੇ ਕੋਲ ਭਾਈ ਲਾਲੇ ਜੀ ਬੈਠੇ ਸੀ। ਭਾਈ ਲਾਲੇ ਜੀ ਕਹਿਣ ਲੱਗੇ, ਭਾਈ ਸੁੰਦਰ ਜੀ ਤੁਹਾਡਾ ਬਚਨ ਬਿਲਕੁਲ ਠੀਕ ਹੋਵੇਗਾ, ਤੁਸੀਂ ਦਰੁਸਤ ਜੇ, ਕਿਸੇ ਗੱਲ ਦੀ ਘਾਟ ਨਹੀਂ, ਪਰ ਸਤਿਗੁਰੂ ਜੀ ਕਿਰਪਾ ਦੇ ਨਾਲ ਮੇਰੀ ਪੀਰ ਦੇ ਮਾਲਕ ਦੇ ਚਰਨਾਂ ਦਾ ਧਿਆਨ ਕਰਕੇ ਮੈਂ 12 ਘੰਟਿਆਂ ਚ ਪੁਰਲੋਕ ਵਿੱਚ ਜਾ ਸਕਦਾ। ਕੋਲ ਭਾਈ ਮਈਆ ਦਾਸ ਜੀ ਬੈਠੇ ਨੇ। ਭਾਈ ਮਈਆ ਦਾਸ ਜੀ ਕਹਿਣ ਲੱਗੇ, ਤੁਹਾਡਾ ਦੋਹਾਂ ਦਾ ਬਚਨ ਬਿਲਕੁਲ ਠੀਕ ਆ, ਪਰ ਮੈਂ ਸਤਿਗੁਰੂ ਸਾਹਿਬ ਸੱਚੇ ਪਾਤਸ਼ਾਹ ਦੇ ਚਰਨਾਂ ਦਾ ਧਿਆਨ ਕਰਕੇ 6 ਘੰਟਿਆਂ ਚ ਪੁਰਲੋਕ ਵਿੱਚ ਜਾ ਸਕਦਾ। ਚੌਥੇ ਨੰਬਰ ਤੇ ਬੈਠੇ ਭਾਈ ਨਿਹਾਲਾ ਜੀ, ਉਹ ਕਹਿਣ ਲੱਗੇ, ਸਤਿਗੁਰੂ ਜੀ ਦੀ ਕਿਰਪਾ ਦੇ ਨਾਲ ਮੈਂ ਇੱਕ ਘੜੀ ਬਲਕਿ ਪੂਰੀ ਇਕਾਗਰਤਾ, ਸਤਿਗੁਰਾਂ ਦਾ ਮਿਹਰ ਭਰਿਆ ਹੱਥ ਮੇਰੇ ਸੀਸ ਤੇ ਹੋਵੇ, ਮੈਂ ਇੱਕ ਪਲ ਵਿੱਚ ਇੰਨੇ ਸਮੇਂ ਪੁਰਲੋਕ ਚ ਜਾ ਕੇ ਵਾਪਸ ਆ ਸਕਦਾ। ਚੌਹਾਂ ਸਿੱਖਾਂ ਦੇ ਬਚਨ ਪੰਡਿਤ ਜੀ ਨੂੰ ਸਰਵਣ ਹੋਏ। ਕਦੇ ਗਰਮੀ ਮਨ ਵਿੱਚ ਕ੍ਰੋਧ ਆਉਂਦਾ, ਕਦੇ ਵਿਚਾਰਾਂ ਕਰਦੇ ਨੇ, ਫਿਰ ਵਿਚਾਰਨਾ ਕੀਤਾ, ਅੱਜ ਸਿੱਖਾਂ ਨੇ ਮੈਨੂੰ ਮਖੌਲ ਕੀਤਾ। ਭਾਗ ਜਾਗਣਾ ਕੀਤੇ ਕਿਹੜੇ ਤਰੀਕੇ ਨਾਲ ਜਾਗੇ, ਵਾਪਸ ਆਏ ਨੇ ਮੇਰੀ ਪੀਰ ਦੇ ਮਾਲਕ ਸਤਿਗੁਰਾਂ ਦੇ ਚਰਨਾਂ ਵਿੱਚ। ਹੱਥ ਜੋੜ ਕੇ ਬੇਨਤੀ ਕੀਤੀ, ਸਤਿਗੁਰੂ ਜੀ 15 ਦਿਨ ਹੋ ਗਏ ਕਥਾ ਕਰਦਿਆਂ ਨੂੰ, ਨਾ ਆਪ ਜੀ ਨੇ ਕੋਈ ਬਚਨ ਕੀਤਾ, ਨਾ ਤੁਹਾਡੇ ਮੁਖੀ ਸਿੱਖਾਂ ਵਿੱਚੋਂ ਕਿਸੇ ਦੇ। ਸੰਗਤ ਦੇ ਪਿਛਲੇ ਪਾਸੇ 4 ਗੁਰੂ ਕੇ ਸਿੱਖ ਬੈਠੇ ਨੇ, ਚੌਹਾਂ ਨੇ ਵਾਰੀ ਵਾਰੀ ਇਹ ਬਚਨ ਕੀਤੇ ਨੇ। ਸੱਚੇ ਪਾਤਸ਼ਾਹ ਸਿੱਖਾਂ ਨੂੰ ਪੁੱਛਿਆ ਜਾਵੇ, ਉਹਨਾਂ ਪੁਰਾਣਾਂ ਦੀ ਤਹੀਨ ਕੀਤੀ, ਉਹਨਾਂ ਮੇਰੀ ਤਹੀਨ ਕੀਤੀ। ਸਤਿਗੁਰੂ ਸਾਹਿਬ ਜੀ ਨੇ ਚੌਹਾਂ ਸਿੱਖਾਂ ਨੂੰ ਸੱਦਿਆ, ਕੁੱਲ ਸੱਦ ਕੇ ਮਾਰੇ, ਕਹਿਣ ਲੱਗੇ, ਸਿੱਖੋ ਤੁਹਾਡੀ ਸ਼ਿਕਾਇਤ ਆਈ ਹੈ। ਅੱਜ ਅਸੀਂ ਸ਼ਿਕਾਇਤਾਂ ਲਗਾਉਂਦੇ ਹਾਂ, ਅਸੀਂ ਡਰਦੇ ਹਾਂ, ਅਸੀਂ ਅਰਦਾਸ ਤੋਂ ਵੀ ਡਰਦੇ ਹਾਂ। ਅਰਦਾਸ ਕਰਨੇ ਕਿ ਗ੍ਰੰਥੀ ਤੋਂ ਅਰਦਾਸ ਕਰਾਉਣੀ ਆ ਨਾ, ਅਰਦਾਸ ਅਸੀਂ ਹੋਰ ਕਰਾਉਣੇ ਆ ਤੇ ਮੰਗ ਸਾਡੀ ਹੋਰ ਹੁੰਦੀ ਆ। ਇਹੋ ਜਿਹੀਆਂ ਜੁਗਤੀਆਂ ਨੇ, ਪਰ ਜਿਹਨਾਂ ਸਹੀ ਮੰਗ ਮੰਗਣਾ ਕੀਤੀ। ਮੈਂ ਇੱਕ ਮਾਂ ਪਿੰਡ ਦੀ ਗੱਲ ਕਰਦਿਆਂ, ਗੁਰਦਿਆਲ ਸਿੰਘ ਭਲਵਾਨ, ਸ਼ਰਾਬ ਪੀਣ ਵਾਲਾ, ਮੀਟ ਖਾਣ ਵਾਲਾ, ਬਲੈਕ ਕਰਨ ਵਾਲਾ, ਕਹਿੰਦਾ ਬਾਰਡਰ ਤੇ ਘੇਰਾ ਪੈ ਗਿਆ, ਬੜੀ ਮੁਸ਼ਕਿਲ, BSF ਦਾ ਘੇਰਾ ਪੈ ਗਿਆ। ਕਹਿੰਦੇ ਕੋਈ ਚਾਰਾ ਨਾ ਚੱਲਿਆ। ਮੈਂ ਕਿਹਾ ਬਾਬਾ ਤਾਰਾ ਸਿਆ, ਜੇ ਅੱਜ ਮੈਨੂੰ ਬਾਰਡਰ ਤੋਂ ਕੱਢ ਕੇ ਲੈ ਆਵੇ ਨਾ, ਸਿੱਧਾ ਭਾਵੇਂ ਮੈਂ ਸ਼ਰਾਬ ਪੀਤੀ, ਗੁਰਦੁਆਰੇ ਦੇ ਬੂਹੇ ਗਿਆ ਕੇ ਮੱਥਾ ਟੇਕਾ, 13 ਦਸਵੰਧ ਤੈਨੂੰ ਤੂੰ ਰੋਜ਼ ਮੱਥਾ ਟੇਕਿਆ ਕਰਾਂ। ਐਸੀ ਜੁਗਤ ਬਣੀ ਕੁਝ ਮਿੰਟਾਂ ਵਿੱਚ ਹੀ, ਲੰਮੇ ਪਿਆਂ ਦੇ ਉੱਪਰ ਕਿੱਲੇ ਡੇਢ ਕਿੱਲੇ ਦੇ ਵਿੱਚ ਇੰਨਾ ਸੰਘਣਾ ਬੱਦਲ ਆ ਗਿਆ, ਇੰਨਾ ਜ਼ੋਰ ਦਾ ਮੀਂਹ ਪੈ ਗਿਆ ਕਿ BSF ਵਾਲਿਆਂ ਨੂੰ ਭੱਜੇ ਜਾਂਦਿਆਂ ਨੂੰ ਸਾਰੀ ਮਿਲਿਆ। ਉਹ ਚਲੇ ਗਏ ਕਿ ਸਾਰੀ ਟੀਮ ਵਾਪਸ ਆ ਗਈ, ਗੁਰਦੁਆਰੇ ਆ ਕੇ ਮੱਥਾ ਟੇਕਿਆ। ਇੱਕ ਸ਼ਰਾਬੀ ਬੰਦਾ, ਇੱਕ ਮੀਟ ਖਾਣ ਵਾਲਾ, ਉਹ ਬੰਦਾ ਬਲੈਕ ਕਰਨ ਵਾਲਾ, ਜੇ ਸਾਫ਼ ਮਨ ਨਾਲ ਅੰਦਰ ਆਪਣਾ ਪ੍ਰਗਟ ਕਰਕੇ ਹਿਰਦਾ ਖੋਲ ਕੇ ਗੱਲ ਕੀਤੀ, ਉਹ ਵੀ ਸਿਰੇ ਚੜ ਗਈ, ਉਹ ਵੀ ਬਖਸ਼ਿਸ਼ ਹੋ ਗਈ। ਗੱਲ ਹਿਰਦਾ ਖੋਲ ਕੇ ਪੰਡਿਤ ਜੀ ਨੇ ਜੋ ਸਤਿਗੁਰੂ ਨੂੰ ਬੇਨਤੀ ਕੀਤੀ, ਸਿੱਖ ਆਏ ਨੇ, ਸਿੱਖਾਂ ਨੇ ਆਇਆ ਕਿ ਕਹਿ ਸੱਚੇ ਪਾਤਸ਼ਾਹ, ਬੜੀ ਖੁਸ਼ੀ ਦੀ ਗੱਲ ਆ, ਕਿਸੇ ਬਹਾਨੇ ਨੇੜੇ ਹੋ ਕੇ ਦਰਸ਼ਨ ਹੋਏ, ਬਹਾਨਾ ਬਣ ਗਿਆ। ਸੱਚੇ ਪਾਤਸ਼ਾਹ ਸਿਰ ਭੁੱਲਣ ਆ ਰਿਹਾ, ਫਿਰ ਕਰ ਭੁੱਲਣ ਆ ਰਿਹਾ, ਕਿਰਪਾ ਕਰੋ। ਸਤਿਗੁਰੂ ਜੀ ਚੌਹਾਂ ਸਿੱਖਾਂ ਤੋਂ ਦੁਬਾਰਾ ਸਾਰੀ ਵਾਰਤਾ ਸਰਵਣ ਕੀਤੀ, ਚੌਹਾਂ ਸਿੱਖਾਂ ਸਰਵਣਾ ਕੀਤੀ। ਪੰਡਿਤ ਜੀ ਕਹਿਣ ਲੱਗੇ, ਸਤਿਗੁਰੂ ਜੀ ਵੇਖ ਲਓ, ਤੁਹਾਡੇ ਕੋਲ ਤੁਹਾਡੇ ਚਰਨਾਂ ਦੇ ਵਿੱਚ ਹੁਣ ਵੀ ਸਿੱਖ ਜਿਉਂਦਾ ਤੋਂ ਬੋਲੀ ਜਾਂਦੇ ਨੇ। ਸਤਿਗੁਰੂ ਸਾਹਿਬ ਜੀ ਦੇ ਕੋਲ ਭਾਈ ਗੁਰਦਾਸ ਜੀ ਖੜੇ ਸਨ। ਮਹਾਰਾਜ ਜੀ ਨੇ ਭਾਈ ਗੁਰਦਾਸ ਜੀ ਵੱਲ ਇਸ਼ਾਰਾ ਕਰਕੇ ਕਿਹਾ, ਭਾਈ ਜੀ ਪੰਡਿਤ ਜੀ ਨੂੰ ਯੋਗ ਉੱਤਰ ਦੇਣਾ ਕਰੋ, ਗੁਰਖ ਪਾਏ ਕਹਿਓ ਗੁਰਦਾਸ, ਇਹ ਸੂਰਜ ਪ੍ਰਕਾਸ਼ ਸਾਖੀ ਆਉਂਦੀ ਆ। ਸਤਿਗੁਰਾਂ ਦਾ ਇਸ਼ਾਰਾ ਸਮਝ ਕੇ ਭਾਈ ਗੁਰਦਾਸ ਜੀ ਕਹਿਣ ਲੱਗੇ, ਸੁਣੋ ਬਿਬ ਸੱਚ ਕਹੋ ਤੁਮ ਪਾਸ, ਪੰਡਿਤ ਜੀ ਸੁਣਨਾ ਕਰੋ, ਅਸੀਂ ਤੁਹਾਨੂੰ ਸੱਚ ਕਹਿੰਦੇ ਹਾਂ। ਕਹੇ ਬਿਆਸ ਕੇ ਸਿੰਘ ਪ੍ਰਾਣ, ਸੋ ਸੱਚ ਹੈ ਬਿਦੁ ਜਹਾਨ, ਬਿਆਸ ਭਗਵਾਨ ਦੇ 18 ਦੇ 18 ਪ੍ਰਾਣ ਬਿਲਕੁਲ ਸੱਚੇ ਨੇ, ਕੋਈ ਫਰਕ ਨਹੀਂ, ਕੋਈ ਨੁਕਸ ਨਹੀਂ। ਸਤਿਗੁਰਾਂ ਦੇ ਚਰਨਾਂ ਦਾ ਧਿਆਨ ਕਰਕੇ, ਸੁਰਤੀ ਬਿਰਤੀ ਇਕਾਗਰ ਕਰਕੇ ਸਤਿਗੁਰੂ ਜੀ ਦਾ ਧਿਆਨ ਕਰਦੇ ਨੇ। ਤੇ ਭਾਈ ਗੁਰਦਾਸ ਜੀ ਕਹਿਣ ਲੱਗੇ, ਪੰਡਿਤ ਜੀ ਗੁਰੂ ਨਾਨਕ ਕੀ ਸਿੱਖੀ ਵਾਹ ਹੈ ਮਹਾਤਮ ਜਹਾਂ ਕਹਾਂ, ਗੁਰੂ ਨਾਨਕ ਸਾਹਿਬ ਦੀ ਸਿੱਖੀ ਬਹੁਤ ਮਹਾਨ ਆ, ਤਿੰਨਾਂ ਲੋਕਾਂ ਵਿੱਚ ਸਿੱਖੀ ਦੀ ਮਹਿਮਾ ਹੈ। ਜੇ ਤੱਕ ਬਲ ਜਿਸਮੇ ਹੋਇਆ ਵੇ ਤੇ ਤੱਕ ਕਹਿਣਾ ਕੂੜੇ ਲਾਵੇ, ਜਿੰਨਾ ਕਿਸ ਬਲ ਸ਼ਕਤੀ ਤਾਕਤ ਆ ਉਹਨੇ ਓਨਾ ਹੀ ਕਹਿਣਾ,
ਇਸ ਕਰਕੇ ਪੰਡਿਤ ਜੀ ਤੁਸੀਂ ਸਿੱਖੀ ਧਾਰਨ ਕਰੋ। ਪੰਡਿਤ ਜੀ ਨੇ ਸਿੱਖੀ ਧਾਰਨ ਕੀਤੀ, ਸਤਿਗੁਰੂ ਜੀ ਨੇ ਆਗਿਆ ਕੀਤੀ, ਪੰਡਿਤ ਜੀ ਤੁਸੀਂ 8 ਘੰਟੇ ਨਿਰਵਿਘਨ ਗੁਰਮੰਤਰ ਜਾਂ ਗੁਰਮੰਤਰ ਦਾ ਜਾਪ ਨਿਰਵਿਘਨ ਕਰਨਾ ਹੈ। ਤੇ ਜਦੋਂ 8 ਘੰਟੇ ਜਾਪ ਕਰਦੇ ਪੰਡਿਤ ਜੀ 6 ਮਹੀਨੇ ਹੋ ਗਏ। ਸਤਿਗੁਰੂ ਜੀ ਬੜੇ ਪਿਆਰ ਨਾਲ ਸੱਦ ਕੇ ਪੁੱਛਿਆ, ਪੰਡਿਤ ਜੀ ਕੋਈ ਪ੍ਰਲੋਕ ਦੀ ਗੱਲ ਸੁਣਾ, ਪ੍ਰਲੋਕ ਬਾਰੇ ਦੱਸੋ, ਅੱਜ ਪ੍ਰਲੋਕ ਦੀ ਕਥਾ ਸਰਵਣ ਕਰਾਓ। ਪੰਡਿਤ ਜੀ ਹੱਥ ਜੋੜ ਕੇ ਸਤਿਗੁਰਾਂ ਦੇ ਚਰਨਾਂ ਤੇ ਨਮਸਕਾਰ ਕਰਕੇ ਬੇਨਤੀ ਕਰਨ ਲੱਗੇ, ਸਤਿਗੁਰੂ ਪਿਤਾ ਜੀ ਜਿਹੜਾ ਪ੍ਰਲੋਕ ਦਾ ਸਫ਼ਰ ਮੈਂ 1 ਸਾਲ ਦਾ ਸਮਾਂ ਦੱਸਦਾ ਸੀ, ਅੱਜ ਤੁਹਾਡੀ ਕਿਰਪਾ ਦੇ ਨਾਲ ਤੁਹਾਡੇ ਚਰਨਾਂ ਵਿੱਚ ਖਲੋਤੇ ਹਾਂ, ਅੱਖ ਝਮਕਣ ਦੇ ਸਮੇਂ ਦੇ ਵਿੱਚ ਮੈਂ ਪ੍ਰਲੋਕ 'ਚ ਜਾ ਕੇ ਵਾਪਸ ਆ ਸਕਦਾ। ਗੁਰੂ ਨਾਨਕ ਦੀ ਸਿੱਖੀ ਬਹਾਂ ਹੈ ਮਹਾਤਮਾ ਜਹਾਂ ਕਹਾਂ, ਗੁਰੂ ਨਾਨਕ ਸਾਹਿਬ ਦੀ ਸਿੱਖੀ ਮਹਾਨ ਆ, ਕਿੰਨਾ ਲੋਕ ਜਹਾਂ ਇਸ ਨੂੰ ਪ੍ਰਲੋਕ ਵਿੱਚ ਦੋਵਾਂ ਥਾਂ ਤੇ ਸਿੱਖੀ ਦੀ ਮਹਿਮਾ ਹੈ, ਪਰ ਸਿੱਖੀ ਕਮਾਉਣੀ ਜਾਪ ਕਰਨਾ ਸਾਨੂੰ ਚੇਤਾ ਭੁੱਲ ਜਾਂਦਾ। ਇਸ ਪੱਖ ਤੇ ਇੱਕ ਬੇਨਤੀ ਕਰਦੇ ਹਾਂ, ਅਸੀਂ ਆਪ ਆਪ ਪ੍ਰਚਾਰ ਸਾਡਾ ਹੁੰਦਾ ਹੈ, ਅਸੀਂ ਅਨੁਮਤੀਆਂ ਦੇ ਡੇਰਿਆਂ ਤੇ ਫਿਰਦੇ ਹਾਂ, ਅਸੀਂ ਫਲਾਣੇ ਤੋਂ ਫਿਰਦੇ ਹਾਂ ਉੱਧਰ ਘੁੰਮਦੇ ਹਾਂ, ਅਸਲ ਵਿੱਚ ਜਿਹੜੇ ਅੰਮ੍ਰਿਤਧਾਰੀ ਵੀਰ ਹੈ ਉਹ ਵੀ ਚੇਤਾ ਭੁਲਾ ਜਾਂਦੇ ਨੇ। ਅੰਮ੍ਰਿਤ ਦੇ ਬਾਰੇ ਮੈਂ ਗੱਲ ਕਰਕੇ ਫਤਿਹ ਬੁਲਾ ਦੇਣੀ ਆ। ਜਦੋਂ 5 ਪਿਆਰੇ ਅੰਮ੍ਰਿਤ ਛਕਾਉਂਦੇ ਨੇ ਨਾ, ਸਾਡੇ ਹਲਕੇ ਦੇ ਸਾਬਕਾ ਵਿਧਾਇਕ ਬਟੂਆ ਸਾਹਿਬ ਇਹ ਵੀ ਟਕਸਾਲ ਵਿੱਚ ਰਹੇ ਨੇ, ਇਹਨਾਂ ਨੂੰ ਪਤਾ ਹੈ, ਚੰਗੇ ਵਧੀਆ ਅਖੰਡ ਪਾਠੀ ਵੀ ਨੇ ਤੇ ਸ਼ਾਇਦ ਮਹਾਂਪੁਰਖਾਂ ਦੇ ਵੇਲੇ 5 ਪਿਆਰਿਆਂ ਵਿੱਚ ਵੀ ਲੱਗਦੇ ਰਹੇ ਹੋਣ। ਮੈਂ ਤਾਂ ਲੱਗਦਾ ਰਿਹਾ ਨਾ ਸੰਤ ਬਾਬਾ ਜਰਨੈਲ ਸੋਹਰਾ ਦੇ ਨਾਲ, ਸ਼ਾਇਦ ਇਹ ਵੀ ਲੱਗਦੇ ਰਹੇ ਹੋਣ, ਇਹਨਾਂ ਨੂੰ ਵੀ ਪਤਾ ਜਿਹੜਾ ਅੰਮ੍ਰਿਤ ਛਕਿਆ ਉਹ ਜੇ ਨਹੀਂ ਚੇਤਾ ਤਾਂ ਚੇਤਾ ਕਰ ਲਓ। ਜਦੋਂ ਤੁਹਾਨੂੰ 5 ਪਿਆਰੇ ਅੰਮ੍ਰਿਤ ਛਕਾਉਂਦੇ ਆ ਨਾ, ਇੱਕ ਚੈਪਟਰ ਦਾ ਦੇਖਿਆ ਦਾ ਦੂਸਰਾ ਦਾ ਸਿੱਖਿਆ ਦਾ, ਦੀਖਿਆ ਦੇ ਚੈਪਟਰ ਚ ਪਹਿਲਾ ਮੂਲ ਮੰਤਰ ਹੁੰਦਾ, ਗੁਰਮੰਤਰ ਬਾਅਦ ਚ ਆਉਂਦਾ। ਅਸੀਂ ਝਬੇਲੇ ਚ ਪੈ ਰਹੇ ਜੀ, ਮੂਲ ਮੰਤਰ ਕਿੰਨਾ ਗਿਆ, ਗੁਰਪ੍ਰਸਾਦ ਦਾ ਗਿਆ, ਨਾਨਕ ਹੋਸੀ ਦੀ ਸਹਾਇਤਾ ਕਰੋ, ਉਹ ਕਰੋ ਸਹੀ, ਗੁਰਪ੍ਰਸਾਦ ਦਾ ਕਰੋ, ਨਾਨਕ ਹੋਸੀ ਦੀ ਸਹਾਇਤਾ ਕਰੋ, ਜੋ ਤੁਹਾਨੂੰ 5 ਪਿਆਰੇ ਦਿੱਤਾ ਕਰਕੇ ਤੇ ਵੇਖੋ। ਤੇ ਨਾਲ 5 ਪਿਆਰੇ ਕਹਿੰਦੇ 2.5 ਘੰਟੇ ਮੂਲ ਮੰਤਰ ਜਾਂ ਗੁਰਮੰਤਰ ਦਾ ਜਾਪ ਤੁਸੀਂ ਕਰਨਾ, ਉਦੋਂ ਬਾਅਦ ਆਉਂਦੀਆਂ 5 ਬਾਣੀਆਂ। 5 ਬਾਣੀਆਂ ਸਿੱਖਿਆ ਚ ਆਉਂਦੀਆਂ, ਦੀਖਿਆ ਚ ਨਹੀਂ ਆਉਂਦੀਆਂ। 5 ਬਾਣੀਆਂ ਦਾ ਜਾਪ ਪਾਠ ਕਰਨਾ, ਸ਼ਾਮ ਨੂੰ ਰਹਿ ਰਾਤ ਸੋਲੇ ਦਾ ਪਾਠ ਕਰਨਾ, ਇਸ ਤੋਂ ਇਲਾਵਾ ਗੁਰੂ ਕੀ ਬਾਣੀ 1 ਓਂਕਾਰ ਤੋਂ ਲੈ ਕੇ 18-10-20 ਤੱਕ ਸੰਪੂਰਨ ਸਤਿਗੁਰੂ ਸਾਹਿਬ ਸੱਚੇ ਪਾਤਸ਼ਾਹ ਦਸਾਂ ਪਾਤਸ਼ਾਹ ਦੀ ਜੋਤ, ਦਸਾਂ ਪਾਤਸ਼ਾਹ ਸਰੂਪ, ਇਸ ਰੂਪ ਸਮਝ ਕੇ ਜੋ ਅਸੀਂ ਮੱਥਾ ਟੇਕਾਂਗੇ, ਨਮਸਕਾਰ ਕਰਾਂਗੇ ਤੇ ਸਾਡੇ ਮਨ ਵਿੱਚ ਹੀ ਹੋਵੇ ਆਗਿਆ ਪਈ ਅਕਾਲ ਕੀ ਤਵੇ ਚਲਾਇਓ ਪੰਥ, ਸਭ ਸਿੱਖਰ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ, ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਗੁਰਾਂ ਕੀ ਦੇ, ਜੋ ਪ੍ਰਭ ਕੋ ਮਿਲਵੋ ਚਾਹੇ ਕੋਈ ਸ਼ਬਦ ਮਿਲੇ। ਕਹਿੰਦੇ ਨੇ ਲਿਖਿਆ ਕਿੱਥੇ ਆ, ਭੱਟਾਂ ਦੇ ਸਵੀਏ ਤੁਸੀਂ ਗੁਰੂ ਕੀ ਬਾਣੀ ਵਿੱਚ ਪੜ੍ਹਦੇ ਜੇ ਸੁਣਦੇ ਜੇ, ਭੱਟਾਂ ਦੇ ਜਿਹੜੇ 2 ਭੱਟ ਜਿਹੜੇ ਪਿਪਲੀ ਸਾਹਿਬ ਨਾਲ ਲੜਾਈ ਚ ਸ਼ਹੀਦ ਹੋਏ ਆ ਨਾ, 2 ਭੱਟ ਸ਼ਹੀਦ ਹੋਏ ਨੇ ਉੱਥੇ, ਉਹਨਾਂ ਭੱਟਾਂ ਦੇ ਪੋਤਰੇ ਆਪ ਸ਼ਹੀਦ ਹੋ ਗਏ, ਉਹਨਾਂ ਦੀ ਅੰਸ਼ 7ਵੇਂ ਪਾਤਸ਼ਾਹ 8ਵੇਂ ਪਾਤਸ਼ਾਹ ਨਾਮੇ 10ਵੇਂ ਤੱਕ ਰਹਿਣਾ ਕੀਤਾ, ਉਹਨਾਂ ਨੇ ਭੱਟ ਹੋਈਆਂ ਜਾਂ ਭੱਟ ਸੰਗਿਆ ਵਾਲੀਆਂ ਵੀ ਕਿਹਾ ਜਾਂਦਾ, ਉਹਦੇ ਵਿੱਚ 3 ਦੋਹਰੇ ਜਿਹੜੇ ਨੇ, ਜਿਹੜੇ 7 ਹਜ਼ੂਰੀ ਸਿੱਖ ਜਿਹੜੇ ਹੋਏ ਨੇ ਜਿਹਨੇ, ਉਹਨਾਂ ਵਿੱਚ ਭੱਟ ਵੀ ਹਜ਼ੂਰੀ ਸਿੱਖਾਂ ਵਿੱਚ ਆਏ ਨੇ, ਉਹਨਾਂ ਨੇ ਭੱਟ ਸੰਗਿਆ ਵਹੀਆਂ ਦੇ ਵਿੱਚ ਲਿਖਣਾ ਕੀਤਾ, ਹਰਦੁਆਰ ਉਹਨਾਂ ਦੇ ਵਿਹਾਂ ਵਿੱਚ ਵੀ 3 ਦੋਹਰੇ ਜ਼ਿਕਰ ਕੀਤੇ ਨੇ। ਆਗਿਆ ਪਈ ਅਕਾਲ ਕੀ ਤਵੇ ਚਲਾਇਓ ਪੰਥ, ਸਭ ਸਿੱਖਰ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ, ਤੇ ਨਾਲ ਕਿਹਾ ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਗੁਰਾਂ ਕੀਤੇ, ਗੁਰਾਂ ਦਾ ਪ੍ਰਗਟ ਸਰੂਪ ਕਲਗੀ ਵਾਲੇ ਪਾਤਸ਼ਾਹ ਕਹਿੰਦੇ ਸਾਡਾ ਸਰੂਪ ਸਮਝ ਕੇ, ਸਾਡਾ ਰੂਪ ਜਾਣ ਕੇ, ਜੇ ਰੂਪ ਜਾਣ ਕੇ ਮੱਥਾ ਟੇਕਾਂਗੇ ਤੇ ਕਿਰਪਾ ਹੋਵੇਗੀ, ਬਖਸ਼ੀ ਕਰਨਗੇ ਕਲਗੀ ਵਾਲੇ ਪਾਤਸ਼ਾਹ। ਮੀਰੀ ਪੀਰੀ ਦੇ ਮਾਲਕਾਂ ਨੇ ਤਾਂ ਮੁਕਤੀ ਇੰਨੀ ਵੀ ਸਸਤੀ ਲਾ ਦਿੱਤੀ, ਜਦੋਂ ਚੰਦੂ ਨੂੰ ਲੈ ਕੇ ਲਾਹੌਰ ਗਏ ਨਾ, ਬਾਬਾ ਬੁੱਢਾ ਸਾਹਿਬ ਕਹਿਣ ਲੱਗੇ ਕਿ ਚੰਦੂ ਨੂੰ 7 ਤਰ੍ਹਾਂ ਦੇ ਮੱਥੇ ਲੈ ਲਵਾਂ, ਸਤਿਗੁਰੂ ਦੇ ਦਿਆਲੂ ਕਿਰਪਾਲੂ ਨੇ ਕਿਤੇ ਬਖਸ਼ ਨਾ ਦੇਣ ਛੱਡ ਨਾ ਦੇਣ। ਲਾਹੌਰ ਚ ਆ ਕੇ ਮਾਰੇ ਨੇ ਕਹਿ ਦਿੱਤਾ ਜਿਹੜਾ ਚੰਦੂ ਦੇ ਸਿਰ ਚ 5 ਛਤਰ ਮਾਰੇ ਉਹ ਮੁਕਤ ਹੋਵੇਗਾ, ਜਮਾਂ ਦੀ ਫਾਈ ਉਹਨੂੰ ਨਹੀਂ ਪਵੇਗੀ। ਕਿਆ ਬਾਤ, ਸਮਰੱਥ ਦੀ ਮਰਜ਼ੀ ਆ ਨਾ, ਹੁਣ ਵੇਖੋ ਕੋਈ ਇਲੈਕਸ਼ਨ ਨਹੀਂ ਲੜਦਾ, ਮੁੱਖ ਮੰਤਰੀ ਜੀ ਮਰਜ਼ੀ ਮੰਤਰੀ ਬਣਾ ਦਿੰਦਾ, ਜਿਹੜਾ ਇਲੈਕਸ਼ਨ ਤੋਂ ਬਿਨਾਂ ਮੁੱਖ ਮੰਤਰੀ ਬਣ ਜਾਂਦੇ ਨੇ, ਇਹ ਤੇ ਮਾਲਕ ਦੀ ਮਰਜ਼ੀ, ਇਹ ਤਾਂ ਸੰਸਾਰੀ ਰੁਤਬੇ ਆ ਨਾ, ਸੰਸਾਰੀ ਰੁਤਬੇ ਦੇ ਬਿਨਾਂ ਇਲੈਕਸ਼ਨ ਤੋਂ ਮੰਤਰੀ ਬਣ ਸਕਦਾ? ਅਜੀਤ ਵੀ ਹਾਰ ਗਿਆ ਸੀ ਨਾ ਪੰਜਾਬ ਚੋਂ, ਖਜ਼ਾਨਾ ਮੰਤਰੀ ਬਣਾਇਆ ਮਨਮੋਹਨ ਸਿੰਘ ਜੀ, ਬਿਨਾਂ ਇਲੈਕਸ਼ਨ ਤੋਂ ਪ੍ਰਧਾਨ ਮੰਤਰੀ ਦੇਸ਼ ਦੇ ਰਹੇ, ਤਾਂ ਰਾਜ ਸਭਾ ਦਾ ਮੈਂਬਰ ਬਣਾ ਕੇ ਪ੍ਰਧਾਨ ਮੰਤਰੀ ਬਣ ਗਏ, ਤੇ ਸਤਿਗੁਰੂ ਸੱਚੇ ਪਾਤਸ਼ਾਹ ਕੀ ਨਹੀਂ ਕਰ ਸਕਦੇ, ਸਭ ਕੁਝ ਦੇ ਦਿੰਦੇ ਨੇ, ਸਭ ਰਹਿਮ ਪੈ ਕਰਦੇ, ਲੋੜ ਆ ਸਭ ਸਤਿਗੁਰਾਂ ਦਾ ਦੇਸ਼ ਚੈੱਕ ਕਰਨ ਲਈ, ਸਤਿਗੁਰ ਜਦੋਂ ਮਿਹਰ ਦੀ ਨਜ਼ਰ ਹੋਵੇ ਦੱਸ ਦੇ ਤੋਂ ਸਮਾਪਤ ਕਰਨੀ।
ਸੋ ਜਦੋਂ ਸਤਿਗੁਰੂ ਸੱਚੇ ਪਾਤਸ਼ਾਹ ਦੀ ਰਹਿਮਤ ਹੋਵੇ, ਕਿਰਪਾ ਹੋਵੇ, ਬਖਸ਼ਿਸ਼ ਹੋਵੇ, ਸਤਿਗੁਰੂ ਜੀ ਸਦਾ ਬਖਸ਼ਣ ਕਰਦੇ ਹੀ ਕਰਦੇ ਨੇ। ਸੂਰਜ ਆਕਾਸ਼ ਦੇ ਵਿੱਚ ਜਿਹੜੇ ਛਾਵੇਂ ਬਹਿ ਗਏ ਨੇ, ਇਹ ਉਹਨਾਂ ਦੀ ਮਰਜ਼ੀ ਨਹੀਂ। ਧੁੱਪ ਆ ਰਹੀ, ਜੇ ਧੁੱਪੇ ਬੈਠੇ ਉਹਨੇ ਸੂਰਜ ਦਾ ਕਸੂਰ ਤਰੀ ਨਾ, ਵੀ ਤੁਹਾਡੇ ਤੇ ਧੁੱਪ ਨਹੀਂ ਆ ਰਹੀ। ਤੁਸੀਂ ਆਖੋ ਜੀ ਸਾਨੂੰ ਕੁਛ ਨਹੀਂ ਮਿਲਿਆ, ਸਾਨੂੰ ਧੁੱਪ ਨਹੀਂ ਮਿਲੀ। ਧੁੱਪ ਜਿਹੜੀ ਆ ਸੂਰਜ ਤੇ ਸਤਿਗੁਰੂ ਦੇ, ਨਮੋ ਸੂਰਜੇ ਨਮੋ ਚੰਦਰ ਚੰਦਰੇ, ਸਤਿਗੁਰੂ ਸਾਹਿਬ ਸੱਚੇ ਪਾਤਸ਼ਾਹ, ਸੂਰਜਾਂ ਦੇ ਸੂਰਜ, ਚੰਦਰਮਾ ਦੇ ਚੰਦਰਮਾ, ਐਸੇ ਪ੍ਰਕਾਸ਼ ਵੀ ਸੱਚੇ ਪਾਤਸ਼ਾਹ। ਤੋ ਸਰਦਾਰ ਮਹਿੰਦਰ ਸਿੰਘ ਜੀ ਆਪਣਾ ਪੰਜ ਪੁੱਤਰ ਸਰੀਰ ਤਿਆਗ ਕੇ ਪਰਲੋਕ ਗਮਨ ਕੀਤਾ। ਪਰਿਵਾਰ ਨਾਲ ਸਾਡੀ ਪੁਰਾਣੀ ਡੂੰਘੀ ਰਿਸ਼ਤੇਦਾਰੀ ਆ, ਜਿਹੜੀ ਆਸ ਨਾਲ ਸਾਡੀ ਮਾਂ ਦੇ ਨਾਨਕੇ ਉਹ ਇਸ ਪਰਿਵਾਰ ਵਿੱਚ ਆ, ਇਸ ਘਰ ਵਿੱਚ ਆ। ਪ੍ਰਧਾਨ ਹੋਣੇ ਦੇ ਵੱਡੇ ਭਰਾ ਸਰਦਾਰ ਵਿਰਸਾ ਹੋਰੇ ਕਈ ਵਾਰ ਬੈਠਿਆਂ ਬਚਨ ਕਰਨੇ, ਅਤੇ ਸੁਭਾਅ ਤੁਹਾਨੂੰ ਸਾਰਿਆਂ ਨੂੰ ਪਤਾ ਵੀ ਕੁਝ ਕਾਲਾ ਸੀ ਉਹਨਾਂ ਦਾ, ਜੇ ਥੋੜ੍ਹਾ ਪਾਸੇ ਬੈਠੇ ਹੋਣਾ ਆਖਣਾ ਭਣੇਵਾ ਤਾਂ ਸਾਡਾ ਪਰੇ ਕਿਉਂ ਬੈਠਾ, ਉਹਦੇ ਕੋਲ ਕਿਉਂ ਬੈਠਾ। ਮੈਂ ਕਿਹਾ ਚੱਲ ਬਾਬਾ ਮੈਂ ਤੇਰੇ ਕੋਲ ਬਹਿ ਜਾਂਦਾ, ਲਾਗੇ ਬਹਿ ਜਾਂਦਾ। ਸੋ ਇਸ ਕਈ ਪਰਿਵਾਰ ਨਾਲ ਇੰਨਾ ਨੇੜ ਆ, ਪ੍ਰੇਮ ਆ, ਖੂਨ ਦੀ ਸਾਂਝ ਆ, ਐਸਾ ਰਿਸ਼ਤਾ। ਸਤਿਗੁਰੂ ਜੀ ਕਿਰਪਾ ਕਰਨ, ਉਹ ਸਾਰੇ ਬੁਲਾਰੇ ਆਏ ਨੇ ਸਾਡੇ ਅੰਮ੍ਰਿਤਸਰ ਸਾਹਿਬ ਸਾਹਿਬ ਵਿਰਸਾ ਹੋਰੀ ਵੀ ਆਏ ਨੇ, ਹੋਰ ਵੀ ਦੇ ਇਹ ਸਾਰੇ ਦੇ ਸਤਨਾਮ ਸੋਹਰੀ ਬੈਠੇ, ਮਨਾਵਾ ਸਾਹਿਬ ਨਸਦਰਜੀਤ ਸੋਹਰੀ ਗਿੱਲ ਸਾਹਿਬ ਨੇ, ਹੋਰ ਚੇਅਰਮੈਨ ਸਾਹਿਬ ਆਇਆ, ਸ਼ਾਇਦ ਪਤਾ ਨਹੀਂ ਮੈਨੂੰ ਰਿਸ਼ਤਾ ਪਤਾ ਨਹੀਂ ਕਿੰਨੀਆਂ। ਹੁਣ ਅਨੰਦ ਸਾਹਿਬ ਦਾ ਪਾਠ ਕਰਨਾ ਆਪਾਂ, ਛੇ ਪੌੜੀਆਂ ਦਾ ਪਾਠ ਕਰਕੇ ਅਰਦਾਸ ਕਰਨੀ ਆ, ਅਰਦਾਸ ਤੋਂ ਮਗਰੋਂ ਜਿਹੜਾ ਸ਼ਰਧਾਂਜਲੀਆਂ ਭੇਟ ਕਰਨੀਆਂ, ਇੰਨੇ ਬਚਨ ਬੋਲਦੇ ਆ ਸ਼ਰਧਾ ਦੇ ਫੁੱਲ ਆਪਣੇ ਮਾਮਾ ਜੀ ਨੂੰ ਭੇਟ ਕਰਦੇ ਆ। ਸਾਰਿਆਂ ਨੂੰ ਦਰਸ਼ਨ ਰਾਜ ਨੂੰ ਸਾਰੀ ਸੰਗਤ ਦਾ ਧੰਨਵਾਦ। ਭਾਵੇਂ ਪਹਿਲਾਂ ਬਿਜਲੀ ਨਹੀਂ ਸੀ, ਲਾਈਟ ਚਲੇ ਗਈ, ਰਾਗੀ ਸਿੰਘ ਕੀਰਤਨ ਕਰਦੇ ਰਹੇ, ਤੁਸੀਂ ਫਿਰ ਵੀ ਪਿਆਰ ਸਤਿਕਾਰ ਨਾਲ ਸਾਰੇ ਸਰਵਣ ਕਰਦੇ ਰਹੇ, ਹਾਜ਼ਰੀ ਭਰੀ ਆ। ਸਤਿਗੁਰੂ ਜੀ ਕਿਰਪਾ ਕਰਨ, ਦਾਸ ਤੋਂ ਬੋਲਦੇ ਆ ਕੋਈ ਅੱਖਰ ਵਾਧਾ ਘਾਟਾ, ਸੰਗਤ ਜਾਂ ਸਤਿਗੁਰਾਂ ਦੀ ਸ਼ਾਨ ਦੇ ਖਿਲਾਫ ਬੋਲਿਆ ਗਿਆ ਹੋਵੇ, ਸੰਗਤ ਤੇ ਸਤਿਗੁਰੂ ਦੀ ਕਿਰਪਾ ਕਰਕੇ ਮੋਹਨਾ ਲਾਦੀ ਜਲਾਲ ਇੱਕ ਓੰਕਾਰ ਸਤਿਗੁਰ ਪ੍ਰਸਾਦ ਆਨੰਦ ਭਇਆ ਮੇਰੀ ਮਾਏ, ਸਤਿਗੁਰ ਮੈਂ ਪਾਇਆ, ਸਤਿਗੁਰ ਤਾਂ ਪਾਇਆ ਸਹਿਜ ਸੇਤੀ, ਰਾਗ ਰਤਨ ਪਰਵਾਰ ਪਰੀਆ ਸਭ ਤੋਂ ਤਾਂ ਗਾਵੋ ਹਰੀ ਕੇਰਾ, ਸਭਨਾ ਗੱਲਾਂ ਸਮਰਾਤ ਸੁਆਮੀ, ਕਹੇ ਨਾਨਕ ਮਨ ਮੇਰੇ ਸਦਾ ਸਿਵ ਸਲਾਹ ਤੇਰੀ, ਨਾਮ ਜਿਨ ਕੈ ਬਾਣਾ ਵਸਿਆ, ਭੁੱਖਾਂ ਸਭ ਗੁਆਈਆਂ ਕਰਸਾ, ਜਿਨ ਇੱਛਾ ਸਭ ਪੁਜਾਈਆਂ, ਸਭ ਜਿਸ ਦੀਆਂ ਇਹ ਵਡਿਆਈਆਂ, ਕਹੇ ਨਾਨਕ ਸੁਣੋ ਸੰਤੋ, ਸਾਚਾ ਨਾਮ ਮੇਰਾ ਆਧਾਰੋ, ਵਾਜੇ ਪੈ ਸੰਤ ਘਰ ਸੁਭਾਗੈ, ਕਲਾ ਜਿਤ ਕਰ ਧਾਰਿਆ, ਪੰਚ ਦੂਤ ਦਵਸ ਕੀਤੇ ਕਾਲ ਕੰਟਕ ਮਾ, ਤੁਰ ਕਰਮ ਪਾਇਆ ਤੂੰ ਜਿਨ ਕੋ ਸੇ ਨਾਮ ਹਰ ਕੇ ਲਾਗ, ਕਹੇ ਨਾਨਕ ਤੈ ਸੁਣੀ ਸੁਣੀ ਸੱਚੀ ਬਾਣੀ, ਸੰਤ ਸਾਜਨ ਭੈ ਸਭਸੇ ਪੂਰੇ ਗੁਰ ਤੇ ਜਾਣੀ, ਸੁਣਤੇ ਪਲੀਤੇ ਕੈ ਗੁਰੂ ਸਗੁਰੈ ਭਰਪੂਰ, ਬਿਨਵੰਤ ਨਾਨਕ ਗੁਰ ਚਰਨਾਂ ਲਾਗੈ ਵਾਜੈ ਅਨਹਰ ਤੂਰ, ਸੁਣਤੇ ਪਲੀਤ ਕੈ ਤੇ ਪਵਿੱਤ ਸਤਿਗੁਰੈ ਭਰਪੂਰ, ਬਿਨਵੰਤ ਨਾਨਕ ਗੁਰ ਚਰਨਾਂ ਲਾਗੈ ਵਾਜੈ ਅਨਹਰ ਤੂਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਕਰੇ ਹੋਏ ਨ ਜਾਣੇ ਤੁਮਰਾ ਅੰਤਰ ਉਚੇਤੇ ਉਚਾ ਭਗਵੰਤ, ਸਗਰ ਸਮਗਰੀ ਤੁਮਰੈ ਸੂਤਰ ਧਾਰ, ਤੁਮਤੇ ਹੋਏ ਸੋ ਆਗਿਆਕਾਰ, ਤੁਮਰੀ ਗੱਤ ਮਿਤ ਤੁਮਹੀ ਜਾਨ, ਨਾਨਕ ਦਾਸ ਸਦਾ ਗੁਰਬਾਨ, ਤੁਧਿਆ ਗਏ ਮੋਲਣਾ ਜੀ। ਵਾਹਿਗੁਰੂ ਇੱਕ ਓਅੰਕਾਰ, ਵਾਹਿਗੁਰੂ ਜੀ ਕੀ ਫਤਿਹ, ਸ੍ਰੀ ਭਗਵਤੀ ਜੀ ਸਹਾਇ, ਬਹਾਦਰ ਸਿੰਘ ਰਿਆ ਕਰਨਾ ਵਿਦਿਆ ਧਾਰੇ।
ਸਭ ਥਾਈ ਹੋਏ ਸਹਾਇ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਸਭ ਥਾਈ ਹੋਏ ਸਹਾਇ ਦਸਾਂ ਪਾਤਸ਼ਾਹੀਆਂ ਦੀ ਜੋਤ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅਨੇਕ ਮਾਈ ਦਾ ਧਿਆਨ ਕਰਕੇ ਖਾਲਸਾ ਜੀ ਬੋਲੋ ਜੀ ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀ ਸਿੱਤੇ ਬੰਦ ਬੰਦ ਕਟਾਏ ਖੋਪਰੀਆਂ ਲੁਹਾਈਆਂ ਚਰਖੜੀਆਂ ਤੇ ਚੜਿਆਰਿਆਂ ਨਾਲ ਚਰਾਏ ਗਏ ਗੁਰਦੁਆਰਿਆਂ ਦੀ ਸੇਵਾ ਸੰਭਾਲੀ ਕੁਰਬਾਨੀਆਂ ਕੀਤੀਆਂ ਧਰਮ ਨਹੀਂ ਹਾਰਿਆ ਸਿੱਖੀ ਕੇਸਾਂ ਸਵਾਸਾਂ ਨਾਲ ਨਿਭਾਈ ਕਿਹਨਾਂ ਦੀ ਕਮਾਈ ਦਾ ਧਿਆਨ ਧਰਕੇ ਖਾਲਸਾ ਜੀ ਬੋਲੋ ਜੀ ਪੰਜਾਂ ਤਖਤਾਂ ਸਬਦ ਗੁਰਦੁਆਰਿਆਂ ਦਾ ਧਿਆਨ ਧਰਕੇ ਬੋਲੋ ਜੀ ਪ੍ਰਥਮੇ ਸਬਦ ਖਾਲਸਾ ਜੀ ਕੀ ਅਰਦਾਸ ਹੈ ਜੀ ਸਬਦ ਖਾਲਸਾ ਜੀ ਕੋ ਵਾਹਿਗੁਰੂ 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 ਚੇਤਾਵੇ ਚੇਤਾਵਨ ਕਾ ਸਦਕਾ ਸਭ ਸੁਖ ਹੋਵੇ ਜਹਾਂ ਜਹਾਂ ਖਾਲਸਾ ਜੀ ਸਾਹਿਬ ਤਹਾਂ ਤਹਾਂ ਰਸ਼ਿਆ ਰਿਆਇਤ ਦੇਗ ਦੇਗ ਫਤਿਹ ਪ੍ਰਗਤੀ ਪਾਏ ਪੰਥ ਕੀ ਜੀਤ ਸ੍ਰੀ ਸਾਹਿਬ ਜੀ ਸਹਾਏ ਖਾਲਸਾ ਜੀ ਕੇ ਬੋਲ ਬਾਲੇ ਬੋਲੋ ਜੀ ਸਿੱਖਾਂ ਨੂੰ ਸਿੱਖੀ ਦਾਨ ਕੇਸ ਦਾਨ ਰਹਿਤ ਦਾਨ ਵਿਵੇਕ ਦਾਨ ਉਸਾਹ ਦਾਨ ਭਰੋਸਾ ਦਾਨ ਦਾਨਾ ਸਿੱਧਾ ਨਾਮ ਦਾਨ ਸ੍ਰੀ ਅੰਮ੍ਰਿਤਸਰ ਸਾਹਿਬ ਜੀ ਦੇ ਦਰਸ਼ਨ ਇਸ਼ਨਾਨ ਚੌਂਕੀਆਂ ਝੰਡੇ ਪੰਗੇ ਜੁਗੋ ਜੋਗਿਆ ਟਲ ਧੰਦਕਾ ਜੈਕਾਰ ਬੋਲੋ ਜੀ ਸਿੱਖਾਂ ਦਾ ਮਾਨੀ ਮਾਨ ਮਤ ਉੱਚੀ ਮਤ ਪਤ ਦਾ ਰਾਖਾ ਆਪ ਕਾਲ ਪੁਰਖ ਵਾਹਿਗੁਰੂ ਇਹ ਅਕਾਲ ਪੁਰਖ ਵਾਹਿਗੁਰੂ ਆਪਣੇ ਪੰਥ ਦੇ ਸਦਾ ਸਹਾਈ ਦਾ ਕਾਲ ਜੀਓ ਸ੍ਰੀ ਨਨਕਾਣਾ ਸਾਹਿਬ ਅਤੇ ਹੋਰ ਗੁਰਦੁਆਰੇ ਗੁਰਧਾਮਾਂ ਦੇ ਜਿਨ੍ਹਾਂ ਤੋਂ ਪੰਥ ਨੂੰ ਵਿਛੋੜਿਆ ਗਿਆ ਹੈ ਖੁੱਲੇ ਦਰਸ਼ਨ ਦੀਦਾਰ ਤੇ ਸੇਵਾ ਸੰਭਾਲ ਦਾ ਦਾਨ ਖਾਲਸਾ ਜੀ ਨੂੰ ਬਖਸ਼ੋ ਇਹ ਨਿਮਾਣਿਆਂ ਦੇ ਮਾਨ ਨੇ ਦਾਣਿਆਂ ਦੇ ਦਾਨ ਨਿਓਟਿਆਂ ਦੀ ਓਤ ਸੱਚੇ ਪਿਤਾ ਵਾਹਿਗੁਰੂ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਾਹਿਬ ਜੀਓ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਜੀਓ ਸਤਿਗੁਰੂ ਪਾਤਸ਼ਾਹ ਜੀ ਆਪ ਜੀ ਦੇ ਮੁੱਖ ਵਾਗਣ ਆਪੇ ਭੇਜੇ ਆਪੇ ਸੱਦੇ ਰਚਨਾ ਰਾਜਾ ਤੇ ਵੇਖੇ ਹੁਕਮੇ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਏ ਰਾਜੇ ਰਾਏ ਰੰਗ ਨਹੀਂ ਰਹਿਣਾ ਆਏ ਜਾਏ ਚਾਰੇ ਦੇ ਮਹਾਂਵਾਕ ਅਨੁਸਾਰ ਸਤਿਗੁਰੂ ਪਾਤਸ਼ਾਹ ਜੀ ਨੂੰ ਅੱਜ ਆਪ ਜੀ ਦਰ ਘਰ ਦੇ ਸੇਵਕ ਸਰਦਾਰ ਮਹਿੰਦਰ ਸਿੰਘ ਨੂੰ ਜਿਤਨੇ ਸਵਾਸ ਦੇ ਕਰਕੇ ਮਾਤ ਲੋਕ ਦੀ ਯਾਤਰਾ ਕਰਨ ਵਾਸਤੇ ਭੇਜਿਆ ਸੀ ਗਰੀਬ ਨਵਾਜ ਜੀ ਆਪ ਜੀ ਵੱਲੋਂ ਦਿੱਤੀ ਹੋਈ ਸਵਾਸਾਂ ਦੀ ਪੂੰਜੀ ਸਵਾਦ ਕਰਕੇ ਆਪ ਜੀ ਦੇ ਸੱਦੇ ਤੇ ਪਿਛਲੇ ਦਿਨਾਂ ਤੋਂ ਅਕਾਲ ਚਲਾਣਾ ਕਰ ਗਏ ਸਨ ਪਾਤਸ਼ਾਹ ਜੀ ਤਿੰਨਾਂ ਦੇ ਦਸਵੇਂ ਦਿਨ ਦੁਬਾਰਾ ਸੱਚੇ ਪਾਤਸ਼ਾਹ ਜੀ ਅੰਤਮ ਸੱਚੇ ਪਾਤਸ਼ਾਹ ਜੀ ਬਾਰੇ ਕਿਹਾ ਵੀ ਇਸ ਸੰਬੰਧ ਵਿੱਚ ਸਾਰੇ ਪਰਿਵਾਰ ਸੁਖਵਿੰਦਰ ਸਿੰਘ ਜੀ ਸਰਦਾਰ ਤਰਨਜੀਤ ਸਿੰਘ ਜੀ ਸੇਵਕਾਂ ਵੱਲੋਂ ਪਰਸੋਂ ਰੋਜ਼ ਤੋਂ ਆਪ ਜੀ ਦੇ ਮੁਬਾਰਕ ਚਰਨ ਪਵਾ ਕਰਕੇ ਧਰਤੀ ਵਾਲੀ ਰੱਬੀ ਬਾਣੀ ਦੇ ਸ੍ਰੀ ਅਖੰਡ ਪਾਠ ਸਾਹਿਬ ਜੀ ਪ੍ਰਾਰੰਭ ਕਰਵਾਏ ਸਨ ਮਹਾਰਾਜ ਸਾਹਿਬ ਜੀ ਭੋਗ ਤੋਂ ਉਪਰੰਤ ਆਪ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਪਾਤਸ਼ਾਹ ਜੀ ਮਹਾਰਾਜ ਅੰਤੇ ਸਤਿਗੁਰ ਬੋਲਿਆ ਮੈਂ ਆਪਣੀ ਕੀਰਤਨ ਕਰਿਓ ਨਿਰਵਾਣ ਜੀਓ ਕੇਸੋ ਗੋਪਾਲ ਪੰਡਿਤ ਸੱਦਿਆ ਹੋ ਹਰ ਹਰ ਕਥਾ ਪੜ੍ਹੇ ਪੁਰਾਣ ਜੀਓ ਨਿਰਵਾਣ ਕੀਰਤਨ ਗਾਵੋ ਕਰਤੇ ਕਾ ਨਿਮਕ ਸਿਮਰਜ ਛੂਟੇ ਸਤਿਗੁਰ ਪਾਤਸ਼ਾਹ ਜੀ ਵਾਜੀ ਆਪ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਰਾਗੀ ਸਿੰਘਾਂ ਨੇ ਗੁਰੂ ਕੀ ਬਾਣੀ ਦੇ ਅੰਮ੍ਰਿਤਮਈ ਕੀਰਤਨ ਕਰਕੇ ਸੰਗਤਾਂ ਨੂੰ ਨਿਹਾਲ ਕੀਤਾ ਵੀਰਵਾ ਸੱਚੇ ਪਾਤਸ਼ਾਹ ਜੀ ਸਭ ਦੇ ਉੱਤਮ ਹਰ ਕੀ ਕਥਾ ਪਰ ਸੱਚੇ ਪਾਤਸ਼ਾਹ ਗੁਰੂ ਦੀਆਂ ਕਥਾ ਕਹਾਣੀਆਂ ਮਹਾਂਪੁਰਖਾਂ ਨੇ ਮਾਰੇ ਸਰਵਣ ਕਰਾਈਆਂ ਸਤਿਗੁਰੂ ਪਾਤਸ਼ਾਹ ਜੀ ਨਿਵਾਸ ਜੀਓ ਆਪ ਜੀ ਦੀ ਹਜ਼ੂਰੀ ਵਿੱਚ ਗੁਰੂ ਕੀ ਬਾਣੀ ਦੇ ਕੀਰਤਨ ਕਰਦਿਆਂ ਹਾਜ਼ਰੀ ਭਰਦਿਆਂ ਵਿਚਾਰਾਂ ਕਰਦਿਆਂ ਮਹਾਰਾਜ ਸਾਹਿਬ ਜੀ ਸ੍ਰੀ ਅਨੰਦ ਸਾਹਿਬ ਜੀ ਦੇ ਪਾਠ ਕਰਦਿਆਂ ਕਈ ਪ੍ਰਕਾਰ ਦੀਆਂ ਭੁੱਲਾਂ ਹੋਈਆਂ ਮੁਆਫ ਕਰਨਾ ਅੱਗੇ ਤੋਂ ਸਮਾਧ ਬਖਸ਼ਣੀ ਗੁਰਮਤਿ ਵਿਚਾਰਾਂ ਦਾ ਪ੍ਰਭਾਵ ਗੁਰਬਾਣੀ ਦਾ ਪ੍ਰਭਾਵ ਕੀਰਤਨ ਦਾ ਪ੍ਰਭਾਵ ਵਿਛੜੀ ਆਤਮਾ ਨੂੰ ਮਾਰੇ ਬਖਸ਼ਿਸ਼ ਕਰਨਾ ਜਨਮ ਮਰਨ ਤੋਂ ਰਹਿਤ ਕਰਕੇ ਸਦੀਵੀ ਸਦੀਵੀ ਕਾਲ ਆਪਣੇ ਚਰਨਾਂ ਵਿੱਚ ਨਿਵਾਸ ਦੇਣਾ ਸਰਦਾਰ ਮਹਿੰਦਰ ਸਿੰਘ ਤੋਂ ਇਸ ਸੰਸਾਰ ਦੇ ਵਿਚਰਦਿਆਂ ਤੋਂ ਕਈ ਪ੍ਰਕਾਰ ਦੀਆਂ ਭੁੱਲਾਂ ਹੋਈਆਂ ਨੇ ਆਪਣਾ ਸੇਵਕ ਜਾਣ ਕੇ ਮਾਫ ਕਰਨਾ ਮਹਾਰਾਜ ਜਨਮ ਮਰਨ ਤੋਂ ਰਹਿਤ ਕਰਕੇ ਮਹਾਰਾਜ ਆਪਣੇ ਚਰਨਾਂ ਵਿੱਚ ਲਿਵਲੀਨਤਾ ਬਖਸ਼ਣੀ ਪਿਛੇ ਪਰਿਵਾਰ ਨੂੰ ਸ਼ਬਦ ਦੀ ਟੇਕ ਦੇ ਕੇ ਭਾਣਾ ਮੰਨਣ ਦਾ ਬਲ ਪ੍ਰਦਾਨ ਕਰਨਾ ਸੇਵਕ ਪਰਿਵਾਰ ਨੂੰ ਦਰੋਂ ਘਰੋਂ ਸਿੱਖੀ ਸਿਰ ਭਰੋਸਾ ਨਾਮ ਨਾਲ ਬਖਸ਼ਣਾ ਘਰ ਨੂੰ ਭਾਵਨਾ ਨੇ ਜੀਆਂ ਤੰਦਰੁਸਤੀਆਂ ਪ੍ਰੇਮ ਪਿਆਰ ਪਾਗ ਬਖਸ਼ਣਾ ਵਾਹੀਆਂ ਕਰਨੀਆਂ ਕਾਰੋਬਾਰੇ ਬਰਕਤਾਂ ਪਾਉਣੀਆਂ ਚੜ੍ਹਦੀਆਂ ਕਲਾ ਬਖਸ਼ਿਸ਼ ਕਰਨੀਆਂ ਪਾਤਸ਼ਾਹ ਗਰੀਬਾਲ ਜੀ ਇਸ ਵੇਲੇ ਪ੍ਰਾਣੀ ਨੇ ਪਾਵਨ ਦਰਬਾਰ ਦੀ ਹਾਜ਼ਰੀ ਭਰੀ ਹੈ ਸਰਬੱਤ ਸੰਗਤਾਂ ਦੀਆਂ ਸੇਵਾਵਾਂ ਪਿਢਾਵਾਂ ਪ੍ਰਵਾਨ ਕਰਨੀਆਂ ਸਰਬੱਤ ਸੰਗਤਾਂ ਦੀ ਅਰਦਾਸ ਬੇਨਤੀ ਹੈ ਦਿਓ ਸੱਜਣੇ ਅਸੀਂ ਸ੍ਰੀਆਂ ਜੋ ਹੋਵੇ ਸਹਿਬ ਸੋ ਮੇਰ ਵਿਛੜੀ ਆਤਮਾ ਨੂੰ ਸਦੀਵੀ ਸਦੀਵੀ ਕਾਲ
ਆਪਣੇ ਚਰਨਾਂ ਵਿੱਚ ਨਿਵਾਸ ਦੇਣਾ ਜਨਮ ਮਰਨ ਤੋਂ ਰਹਿਤ ਕਰਨਾ। ਪਾਤਸ਼ਾਹ ਜੀ ਨਿਵਾਜਿਆ ਸ੍ਰੀ ਦਵਾਨੀ ਸਮਾਪਤੀ ਦੇ ਸੇਵਕ ਪਰਿਵਾਰ ਵਾਲੇ ਪਾਤਸ਼ਾਹ ਜੀ ਦਿੱਤੇ ਹੋਏ ਭੰਡਾਰਿਆਂ ਵਿੱਚੋਂ ਪਾਵਨ ਪਵਿੱਤਰ ਗ੍ਰਹਿ ਪ੍ਰਸ਼ਾਦ ਦੀਆਂ ਦੇਗਲ ਸਜਾ ਕੇ ਹਾਜ਼ਰ ਕੀਤੀਆਂ ਦੇਗਲ ਤਿਆਰ ਕਰਦੇ ਹੋ ਮਹਾਰਾਜ ਕਈ ਪ੍ਰਕਾਰ ਦੀਆਂ ਭੁੱਲਾਂ ਹੋਈਆਂ ਮੁਆਫ ਕਰਨਾ ਅਣਖ ਪ੍ਰਕਾਰ ਭੋਜਨ ਬਖੀਏ ਬਹੁਤ ਬੀਜਨ ਮਿਸਕਾਏ ਕਰੀ ਪਾਤਸ਼ਾਹ ਸੋਚ ਪਵਿੱਤਰਾ ਹੋ ਲਾਓ ਭੋਗ ਹਰਾਇਆ ਜੀ ਕਸੀ ਪ੍ਰਸ਼ਾਦ ਸਾਧ ਸੰਗਤ ਕਰਤਾਉਣ ਦੀ ਆਗਿਆ ਬਖਸ਼ੋ ਮਹਾਰਾਜ ਸਾਹਿਬ ਕਿਰਪਾ ਕਰੋ ਪਾਵਨ ਮੁੱਖ ਵਾਕ ਬਖਸ਼ੋ ਮੁੱਖ ਵਾਕਾਂ ਤੇ ਚੱਲਣ ਦੇ ਬਲ ਬਖਸ਼ੋ ਸਹੀ ਪਿਆਰੇ ਲੈ ਲਓ ਜਿਨ੍ਹਾਂ ਮਿਲਿਆ ਆਪ ਜੀ ਦਾ ਨਾਮ ਚਿਤਾਵੇ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਅਨੁਸਾਰ ਦੋਹਰਾ ਗਿਆ ਤਹੀ ਅਕਾਲ ਕੇ ਤਬੈ ਚਲਾਇਓ ਪੰਥ ਸਭ ਸਿੱਖਣ ਕੋ ਹੁਕਮ ਹੈ ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਜੋ ਪ੍ਰਭ ਕੋ ਮਿਲਿਓ ਚਹੈ ਖੋਜ ਸ਼ਬਦ ਮੈਂ ਲੇ ਰਾਜ ਕਰੇਗਾ ਬਾਕੀ ਰਹੇ ਨਾ ਕੋਈ ਖੁਆਰ ਹੋਏ ਸਭ ਮਿਲੇਗੇ ਵਾਹਿਗੁਰੂ ਨਾਮ ਜਹਾਜ ਹੈ ਚੜੇ ਸੋ ਉਤਰੇ ਪਾਰ ਜੋ ਸ਼ਰਧਾ ਕਰ ਸੇਵਦੇ ਗੁਰ ਪਾਰ ਉਤਾਰਨ ਜੋ ਸ਼ਰਧਾ ਕਰ ਸੇਵਦੇ ਗੁਰ ਪਾਰ ਉਤਾਰਨ ਬੋਲੇ ਜੋ ਸਰ ਚੁਗਦੇ ਤਲ ਘੜੀ ਕੇ ਮੋਹ ਕੇ ਚੱਲਣਾ ਖੇਲਣ ਅੱਜ ਕੇ ਕੱਲ ਹੋਵੇ ਸਿਫਤ ਕਿਸਮ ਦੀ ਨੂਰੇ ਅਰਸੋਂ ਪੁਰਸੋਂ ਝੱਟੀਏ ਤੁਧ ਡਿੱਠੇ ਸੱਚੇ ਪਾਤਸ਼ਾਹ ਮਨ ਜਨਮ ਜਨਮ ਦੀ ਕਕਰੀਆ ਤੁਧ ਡਿੱਠੇ ਸੱਚੇ ਪਾਤਸ਼ਾਹ ਮਨ ਜਨਮ ਜਨਮ ਦੀ ਕਕਰੀਆ ਸਤਨਾਮ ਸ੍ਰੀ ਵਾਹਿਗੁਰੂ ਜੀ ਬਿਲਾਵਲ ਮਹਲਾ ਪੰਜਵਾ ਲਾਲ ਰੰਗ ਤਿਸ ਕੋ ਲਾਗ ਲੱਗਾ ਜਿਸ ਕੇ ਵਡਭਾਗਾ ਮੈਲਾ ਕਦੇ ਨਾ ਹੋਵੇ ਨਹਿ ਲਾਗੇ ਦਾਗਾ ਲਾਲ ਰੰਗ ਤਿਸ ਕੋ ਲੱਗਾ ਜਿਸ ਕੇ ਵਡਭਾਗਾ ਮੈਲਾ ਕਦੇ ਨਾ ਹੋਵੇ ਨਹਿ ਲਾਗੇ ਦਾਗਾ ਪ੍ਰਭ ਪਾਇਆ ਸੁਖਦਾਇਆ ਮਿਲਿਆ ਸੁਖ ਪਾਏ ਸਹਿਜ ਸਮਾਨਾ ਭੀਤਰੇ ਛੋੜਿਆ ਨਹਿ ਜਾਏ ਰਹਾਉ ਜਰਾ ਮਰਾ ਨਹਿ ਵਿਆਪਈ ਫਿਰ ਦੂਗਨਾ ਪਾਇਆ ਪੀ ਅੰਮ੍ਰਿਤ ਆਗਾਨਿਆ ਗੁਰ ਅਮਰ ਕਰਾਇਆ ਸੋ ਜਨ ਜਿਨ ਚਾਖਿਆ ਹਰ ਨਾਮ ਮੁਲਾ ਕੀਮਤ ਕਹੀ ਨਾ ਜਾਈਐ ਕਿਆ ਕਹਿ ਮੁਖ ਬੋਲਾ ਸਫਲ ਦੱਸ ਤੇਰਾ ਪਾਰ ਬ੍ਰਹਮ ਗੁਣ ਨਿਧ ਤੇਰੀ ਬਾਣੀ ਪਾਉ ਤੂਰ ਤੇਰੇ ਦਾਸ ਕੀ ਨਾਨਕ ਕੁਰਬਾਣੀ ਸਫਲ ਦਰਸ ਤੇਰਾ ਪਾਰ ਬ੍ਰਹਮ ਗੁਣ ਨਿਧ ਤੇਰੀ ਬਾਣੀ ਪਾਉ ਤੂਰ ਤੇਰੇ ਦਾਸ ਕੀ ਨਾਨਕ ਕੁਰਬਾਣੀ ਵਾਹਿਗੁਰੂ ਜੀ ਕਾ ਖਾਲਸਾ ਸਭਾ ਸੰਗਤ ਹੋਈ ਹੈ ਅਰਦਾਸ ਤੋਂ ਸਫਲ ਕੀਤਾ ਅਗਲਾ ਪ੍ਰੋਗਰਾਮ
ਮੌਤ ਇੱਕ ਅਟਲ ਸਚਾਈ ਹੈ, ਗੁਰਬਾਣੀ ਦਾ ਇਹ ਫਰਮਾਨ ਹੈ, ਮਲ ਕਲ ਜਾਂ ਮੌਤ ਜਾਂ ਆਪਸੀ ਸਭ ਦਰਵਾਜ਼ੇ ਭੰਨ। ਇਹ ਹਰ ਇੱਕ ਨੂੰ ਮੌਤ ਆਉਣੀ ਹੈ ਤੇ ਸਭ ਦਰਵਾਜ਼ੇ ਭੰਨ ਆਉਂਦੀ ਹੈ। ਇਹ ਹੁਕਮ ਹੈ ਪਰਮੇਸ਼ਰ ਦਾ, ਸੱਚੇ ਪਾਤਸ਼ਾਹ ਦਾ। ਪਰ ਜੇ ਇਸ ਹੁਕਮ ਦੇ ਅਨੁਸਾਰ ਆਪਾਂ ਚੱਲੀਏ ਤੇ ਗੁਰੂ ਸਾਹਿਬ ਸੱਚੇ ਪਾਤਸ਼ਾਹ ਅੱਗੇ ਇਸ ਹੁਕਮ ਦੇ ਵਿੱਚ ਬੜੀ ਬਖਸ਼ਿਸ਼ ਕਰਦੇ ਨੇ, ਮਲ ਕਲ ਮੌਤ ਜਾਂ ਆਪਸੀ ਸਭ ਦਰਵਾਜ਼ੇ ਭੰਨ, ਤਿੰਨਾਂ ਪਿਆਰਿਆਂ ਭਾਈਆਂ ਅੱਗੇ ਦਿੱਤਾ ਬੰਨ, ਵੇਖੋ ਬੰਦਾ ਚੱਲਿਆ ਚੌਂ ਜਣਿਆਂ ਦੇ ਕੰਨ, ਫਰੀਦਾ ਅਮਲ ਜੇ ਕੀਤੇ ਦੁਨੀ ਵਿੱਚ ਤਾਂ ਦਰਗੇ ਆਏ ਤਾਂ। ਸੋ ਗੁਰੂ ਪਿਆਰਿਓ, ਪਰਮੇਸ਼ਰ ਦੇ ਚਰਨਾਂ ਨਾਲ ਜੁੜਿਆਂ ਨੂੰ ਮੌਤ ਵੀ ਕੁਛ ਨਹੀਂ ਵਿਗਾੜ ਸਕਦੀ। ਮੈਂ ਬਹੁਤਾ ਸਮਾਂ ਨਹੀਂ ਲੈਣਾ ਕਿਉਂਕਿ ਬਹੁਤ ਸਾਰੇ ਪਿਆਰ ਵਾਲੇ ਗੁਰਮੁਖ ਪਿਆਰੇ ਸ਼ਰਧਾ ਦੇ ਫੁੱਲ ਭੇਟ ਕਰਨ ਵਾਸਤੇ ਆਏ ਨੇ, ਪਰ ਸਰਪੰਚ ਸਾਹਿਬ ਵੱਲੋਂ ਹੁਕਮ ਸੀ ਕਿ ਸਮੇਂ ਨੂੰ ਮੁੱਖ ਰੱਖਦੇ ਹੋਏ ਥੋੜੇ ਜਿਹੇ ਹੀ ਗੁਰਮੁਖਾਂ ਨੂੰ ਇੱਥੇ ਬੋਲਣ ਦਾ ਟਾਈਮ ਦੇਣਾ ਹੈ, ਦੂਜਿਆਂ ਤੋਂ ਮਾਫ਼ੀ ਮੰਗ ਲੈਣੀ ਹੈ। ਹੁਣ ਮੈਂ ਬੇਨਤੀ ਕਰਾਂ ਸਰਦਾਰ ਦਲਜੀਤ ਸਿੰਘ ਜੀ ਗਿੱਲ ਅਮਰਕੋਟ ਵਾਲੇ, ਉਹ ਬਾਪੂ ਮਹਿੰਦਰ ਸਿੰਘ ਜੀ ਨੂੰ ਸ਼ਰਧਾ ਦੇ ਫੁੱਲ ਭੇਟ ਕਰਨ, ਸਰਦਾਰ ਦਲਜੀਤ ਸਿੰਘ ਜੀ ਗਿੱਲ ਅਮਰਕੋਟ ਵਾਲੇ। ਕਿਰਪਾ ਦੇ ਖਜ਼ਾਨੇ ਜੁਗੋ ਜੁਗ ਅਟਲ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਵਿੱਤਰ ਹਾਜ਼ਰੀ 'ਚ ਸਾਡੇ ਬਹੁਤ ਹੀ ਸਤਿਕਾਰਯੋਗ ਬਜ਼ੁਰਗ ਸਤਿਕਾਰਯੋਗ ਮਹਿੰਦਰ ਸਿੰਘ ਜੀ ਦੀ ਅੰਤਮ ਅਰਦਾਸ ਵਿੱਚ ਸ਼ਾਮਲ ਸਮੂਹ ਸਾਧ ਸੰਗਤ ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਸਾਰੇ ਬੜੀ ਭਾਂਤ ਜਾਣੂ ਹਾਂ ਕਿ ਸਤਿਕਾਰਯੋਗ ਸਾਡੇ ਬਜ਼ੁਰਗਾਂ ਨੂੰ ਜਿੰਨੀ ਸਵਾਸਾਂ ਦੀ ਪੂੰਜੀ ਸਤਿਗੁਰਾਂ ਨੇ ਬਖਸ਼ੀ ਸੀ ਉਹ ਪੋ ਕੇ ਸਤਿਗੁਰਾਂ ਦੇ ਚਰਨਾਂ ਚ ਜਾ ਪਾਉਂਦੇ ਹਨ। ਇਨਸਾਨ ਦੀ ਜ਼ਿੰਦਗੀ ਦਾ ਸਫ਼ਰ ਇੰਨਾ ਹੀ ਹੁੰਦਾ ਹੈ, ਔਰ ਸਫ਼ਰ ਕਰਦਿਆਂ ਜੋ ਇਨਸਾਨ ਚੰਗੀਆਂ ਪੈੜਾਂ ਪਾ ਜਾਂਦੇ ਹੈ ਉਹਨਾਂ ਦੀ ਫਿਰ ਯਾਦ ਹਮੇਸ਼ਾ ਦਿਲਾਂ ਦੇ ਵਿੱਚ ਬਣੀ ਰਹਿੰਦੀ ਹੈ। ਇਹ ਪਰਿਵਾਰ ਕੋਈ ਮੇਰੀ ਸਿਫਤ ਦਾ ਮੁਹਤਾਜ ਨਹੀਂ, ਆਪ ਮੇਰੇ ਤੋਂ ਵੱਧ ਜਾਣਦੇ ਹੋ ਕਿ ਜਿਵੇਂ ਆਸਰਾ ਦੇ ਵਿੱਚ ਜਨਮ ਲੈ ਕੇ ਇਹਨਾਂ ਨੇ ਪਿਆਰ ਵੰਡਿਆ, ਉੱਥੇ ਪੰਚਾਇਤ ਦੀ ਮੈਂਬਰੀ ਕੀਤੀ ਔਰ ਉਸ ਤੋਂ ਉਪਰੰਤ ਨੇੜੇ ਕਲਿੰਦਰਾਂ ਦੇ ਆਣ ਕੇ ਬੈਠ ਕੇ ਔਰ ਕਲਿੰਦਰਾਂ 'ਚ ਪਿਆਰ ਬਣਾਇਆ। ਇਸ ਤੋਂ ਅੱਗੇ ਸਾਡੇ ਨਗਰ ਅਮਰਕੋਟ ਵਿਖੇ ਆਪ ਜੀ ਨੇ ਵਪਾਰ ਦਾ ਧੰਦਾ ਸ਼ੁਰੂ ਕੀਤਾ ਔਰ ਉੱਥੇ ਵੀ ਬਹੁਤ ਜ਼ਿਆਦਾ ਪਿਆਰ ਬਣਾਇਆ। ਔਰ ਸਤਿਕਾਰਯੋਗ ਮਹਿੰਦਰ ਸਿੰਘ ਜੀ ਇੱਕ ਪਿਆਰ ਦੀ ਮੂਰਤ ਸਨ ਔਰ ਉਹਨਾਂ ਨੇ ਅੱਗੇ ਆਪਣੇ ਬੱਚਿਆਂ ਨੂੰ ਬਹੁਤ ਹੀ ਵਧੀਆ ਸਿੱਖਿਆ ਦਿੱਤੀ। ਜੋ ਪਰਿਵਾਰੀ ਉਹ ਸਾਨੂੰ ਦੇ ਕੇ ਗਏ ਹੈ ਉਹ ਅੱਜ ਸਾਡੇ ਵਿੱਚ ਮਹਿਕਦੀ ਹੈ। ਉਵੇਂ ਹੀ ਜਿਵੇਂ ਉਹਨਾਂ ਦਾ ਪਿਆਰ ਮੁਹੱਬਤ ਆਪਣੇ ਲਾਗੇ ਰਹਿਣ ਵਾਲਿਆਂ ਨਾਲ ਜਾਂ ਸੰਗੀ ਸਾਥੀਆਂ ਨਾਲ ਜਾਂ ਰਿਸ਼ਤੇਦਾਰਾਂ ਨਾਲ ਸੀ, ਉਵੇਂ ਹੀ ਇਹਨਾਂ ਵੀਰਾਂ ਦਾ ਵੀ ਉਸੇ ਤਰ੍ਹਾਂ ਹੀ ਹੈ। ਔਰ ਅੱਜ ਇਹ ਪਰਿਵਾਰ ਬਹੁਤ ਹੀ ਬੁਲੰਦੀਆਂ ਨੂੰ ਛੂੰਹਦਾ ਹੈ, ਚਾਹੇ ਕਿਰਤ ਦੀ ਗੱਲ ਹੋਵੇ ਚਾਹੇ ਵਪਾਰ ਦੀ ਗੱਲ ਹੋਵੇ, ਬਹੁਤ ਵੱਡੀਆਂ ਮੱਲਾਂ ਇਹਨਾਂ ਮਾਰੀਆਂ ਔਰ ਇਹ ਮੱਲਾਂ ਦੇ ਪਿੱਛੇ ਮਾਤਾ ਪਿਤਾ ਦਾ ਰੋਲ ਬਹੁਤ ਵੱਡਾ ਹੁੰਦਾ ਹੈ। ਉਹ ਮਾਤਾ ਪਿਤਾ ਚੰਗੀ ਸਿੱਖਿਆ ਦੇਣ, ਚੰਗੇ ਰਾਹ 'ਤੇ ਪਾਉਣ ਤਾਂ ਇਹ ਮਰਤਬੇ ਹਾਸਲ ਹੋ ਜਾਂਦੇ ਹਨ ਜਿੱਥੇ ਇਹਨਾਂ ਨੇ ਆਪਣੇ ਸਮਾਜ ਦੇ ਵਿੱਚ ਥਾਂ ਬਣਾਈ ਹੈ, ਉੱਥੇ ਸਿਆਸਤ ਦੇ ਵਿੱਚ ਵੀ ਬਹੁਤ ਵੱਡੀ ਇਹਨਾਂ ਜਗ੍ਹਾ ਬਣਾਈ ਹੈ। ਇਹ ਸਾਰੀ ਦੇਣ ਮਾਤਾ ਪਿਤਾ ਦੀ ਔਰ ਅੱਜ ਗੁਰਮਤ ਦੇ ਵਿੱਚ ਵੀ ਇਹਨਾਂ ਨੇ ਬਹੁਤ ਹੀ ਵਧੀਆ ਜੋ ਸੰਸਕਾਰ ਸੀਗੇ ਉਹਨਾਂ ਨੂੰ ਸਾਂਭ ਕੇ ਰੱਖਿਆ ਹੈ ਔਰ ਗੁਰਮਤ ਵੀ ਹਾਸਲ ਕੀਤੀ। ਜਿਵੇਂ ਸਤਿਕਾਰਯੋਗ ਸਾਡੇ ਵੀਰ ਸੁਖਵਿੰਦਰ ਸਿੰਘ ਬੱਬੂ ਜੀ ਗੁਰਸਿੱਖ ਅੰਮ੍ਰਿਤਧਾਰੀ ਔਰ
ਗੁਰੂ ਸਾਹਿਬ ਦੀ ਆਗਿਆ 'ਚ ਰਹਿ ਕੇ ਜ਼ਿੰਦਗੀ ਬਸਰ ਕਰਨ ਵਾਲੇ, ਉਸੇ ਤਰ੍ਹਾਂ ਅੱਗੇ ਪਰਿਵਾਰ ਛੋਟੇ ਬੱਚਿਆਂ ਨੂੰ ਚੰਗੀ ਵਿੱਦਿਆ ਔਰ ਚੰਗੇ ਦਾ ਲਾਉਣਾ, ਇਹ ਇੱਕ ਮਾਤਾ ਪਿਤਾ ਦੀ ਵੱਡੀ ਦੇਣ ਹੁੰਦੀ ਹੈ। ਮੈਂ ਜ਼ਿਆਦਾ ਕੁਝ ਨਾ ਕਹਿੰਦਾ ਹੋਇਆ ਪਰਿਵਾਰ ਦੀ ਸਿਫਤ ਸਲਾਹ ਤੋਂ ਆਪ ਸਾਰੇ ਜਾਣੂ ਹੋ, ਇਹ ਧਾਰਮਿਕ ਪਰਿਵਾਰ ਹੈ ਔਰ ਗੁਰੂ ਸਾਹਿਬ ਦੇ ਆਸ਼ੇ ਅਨੁਸਾਰ ਜੀਵਨ ਬਸਰ ਕਰਨ ਵਾਲਾ ਪਰਿਵਾਰ ਹੈ ਔਰ ਸਤਿਕਾਰਯੋਗ ਸਾਡੇ ਬਜ਼ੁਰਗਾਂ ਨੇ ਬਹੁਤ ਵਧੀਆ ਜ਼ਿੰਦਗੀ ਬਸਰ ਕੀਤੀ। ਜਿੱਥੇ ਉਹਨਾਂ ਨੇ ਜੀਵਨ ਨਿਭਾਉਂਦਿਆਂ ਆਪਣੀ ਸਿੱਖਿਆ ਨੂੰ ਮੁੱਖ ਰੱਖ ਕੇ ਆਪਣੇ ਬੱਚਿਆਂ ਨੂੰ ਵਧੀਆ ਸੰਸਕਾਰ ਸਿੱਖਿਆ ਦਿੱਤੀ, ਉੱਥੇ ਨੀਟ ਐਂਡ ਕਲੀਨ ਆਪਣਾ ਜੀਵਨ ਵੀ ਰੱਖਿਆ ਔਰ ਚੰਗੇ ਬਸਤਰ ਪਹਿਨਣੇ ਔਰ ਚੰਗੇ ਇਨਸਾਨਾਂ ਨਾਲ ਸਾਂਝ ਰੱਖਣੀ, ਇਹ ਵੀ ਉਹਨਾਂ ਦੀ ਇੱਕ ਵਡਿਆਈ ਸੀ। ਮੈਂ ਜ਼ਿਆਦਾ ਕੁਝ ਨਾ ਕਹਿੰਦਾ ਹੋਇਆ ਆਪਣੀਆਂ ਦਿਲ ਦੀਆਂ ਕਢਾਈਆਂ ਤੋਂ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਦਾ ਹਾਂ ਔਰ ਸਤਿਗੁਰਾਂ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਦਾ ਹਾਂ। ਸਤਿਗੁਰੂ ਜੀ ਕਿਰਪਾ ਕਰਿਓ, ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ਣਾ, ਪਿੱਛੇ ਸਾਨੂੰ ਸਾਰਿਆਂ ਨੂੰ ਪਹਾਣਾ ਮੰਨਣ ਦਾ ਬਲ ਬਖਸ਼ਣਾ। ਫਤਿਹ ਬੁਲਾਉਂਦਾ ਹਾਂ, ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਇਹ ਸਰਦਾਰ ਦਲਜੀਤ ਸਿੰਘ ਜੀ ਗਿੱਲ ਅੰਮ੍ਰਿਤਕੋਟ ਤੋਂ। ਹੁਣ ਮੈਂ ਬੇਨਤੀ ਕਰਾਂ ਸਰਦਾਰ ਅਮਰੀਕ ਸਿੰਘ ਜੀ ਜੋਧਪੁਰੀ ਚੰਦ ਮਿੰਟਾਂ ਵਾਸਤੇ ਸਰਦਾਰ ਸਾਹਿਬ ਜੀ ਨੂੰ ਸ਼ਰਧਾ ਦੇ ਫੁੱਲ ਭੇਟ ਕਰਨ। ਗੁਰੂ ਸਾਹਿਬ ਦੀ ਪਾਵਨ ਪੁੱਤਰ ਹਜ਼ੂਰੀ ਅੰਦਰ ਗੁਰੂ ਰੂਪ ਖਾਲਸਾ ਜੀ, ਸਭ ਤੋਂ ਪਹਿਲਾਂ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸਾਰੇ ਹੀ ਉਸ ਵਿਛੜ ਚੁੱਕੀ ਰੂਹ ਸਰਦਾਰ ਸਾਹਿਬ ਸਰਦਾਰ ਮਹਿੰਦਰ ਸਿੰਘ ਜੋ ਪਰਿਵਾਰ ਨੂੰ ਸਦੀਵੀ ਵਿਛੋੜਾ ਦੇ ਕੇ ਇਸ ਸੰਸਾਰ ਤੋਂ ਚਲੇ ਗਏ ਨੇ, ਜਿਹੜਾ ਵੀ ਇਨਸਾਨ ਇਸ ਸੰਸਾਰ 'ਤੇ ਪੈਦਾ ਹੋਇਆ ਹੈ ਆਖਰ ਇੱਕ ਦਿਨ ਉਸਨੇ ਜਾਣਾ ਹੈ, ਕਿਉਂ ਇਹ ਪਾਤਸ਼ਾਹ ਜੀ ਦਾ ਹੁਕਮ ਹੈ ਗੁਰੂ ਸਾਹਿਬ ਦਾ। ਸੰਸਾਰ ਦੇ ਵਿੱਚ ਰਹਿ ਕੇ ਜਿਹੜੇ ਕੰਮ ਕਰਨੇ ਆ, ਸਮਾਜ ਕੰਮ ਕਰਨੇ ਆ, ਧਾਰਮਿਕ ਕੰਮ ਕਰਨੇ ਆ ਜਾਂ ਜੀਵਨ ਨੂੰ ਸਫਲ ਬਣਾਉਣਾ, ਸਭ ਤੋਂ ਤਾਂ ਵੱਡੀ ਗੱਲ ਇਹ ਆ ਵੀ ਜੋ ਵੀ ਮਨੁੱਖ ਸੰਸਾਰ 'ਤੇ ਆਇਆ ਸਭ ਤੋਂ ਮੁੱਢਲਾ ਫਰਜ਼ ਤੇ ਪਹਿਲਾਂ ਉਹਦਾ ਇਹ ਆ ਵੀ ਆਪਣਾ ਜੀਵਨ, ਸਭ ਤੋਂ ਪਹਿਲਾਂ ਉਹ ਜੀਵਨ ਬਣਾਵੇ, ਜੀਵਨ ਦੇ ਅੰਦਰ ਝਾਤੀ ਮਾਰੇ ਵੀ ਮੈਂ ਜੀਵਨ ਕੈਸਾ ਰੱਖਣਾ, ਕਿਸ ਤਰ੍ਹਾਂ ਦਾ ਜੀਵਨ ਮੇਰਾ ਹੋਣਾ ਚਾਹੀਦਾ। ਦੂਸਰੀ ਗੱਲ ਆਰਥਿਕ ਪੱਖ, ਸਮਾਜ ਦੇ ਵਿੱਚ ਆਰਥਿਕ ਪੱਖ ਵੀ ਬੜੀ ਵੱਡੀ ਤੱਕੀ ਗੱਲ ਹੈ। ਬੱਚਿਆਂ ਨੂੰ ਚੰਗੀ ਸਿੱਖਿਆ, ਚੰਗੀ ਪੜ੍ਹਾਈ, ਚੰਗੀ ਐਜੂਕੇਸ਼ਨ ਔਰ ਖੇਤੀਬਾੜੀ ਦਾ ਕੰਮ ਸਾਰਾ ਵੇਖਣਾ, ਇਹ ਆਰਥਿਕ ਪੱਖ। ਤੀਸਰਾ ਧਾਰਮਿਕ ਪੱਖ, ਸਭ ਤੋਂ ਵੱਡੀ ਗੱਲ ਧਾਰਮਿਕ ਪੱਖ ਦੀ ਆ, ਉਹ ਇੱਕ ਨੰਬਰ 'ਤੇ ਆਉਣਾ ਚਾਹੀਦਾ ਧਾਰਮਿਕ ਪੱਖ। ਧਾਰਮਿਕ ਕੰਮ ਜਿਹੜੇ ਆ ਉਹ ਸਮਾਜ ਦੇ ਵਿੱਚ ਰਹਿ ਕੇ ਕਰਨੇ, ਗੁਰੂ ਸਾਹਿਬ ਦੇ ਕੰਮ ਕਰਨੇ, ਗੁਰਦੁਆਰਾ ਸਾਹਿਬ ਦੇ ਕੰਮ ਕਰਨੇ, ਹਰ ਇੱਕ ਥਾਂ 'ਤੇ ਜਾ ਕੇ ਵੇਖਣਾ, ਇਹ ਧਾਰਮਿਕ ਪੱਖ ਤੋਂ ਗੱਲ ਹੈ। ਸੋ ਸਾਡੇ ਸਤਿਕਾਰਯੋਗ ਮਾਮਾ ਜੀ ਲੱਗਦੇ ਸਨ, ਕਿਉਂ ਮੇਰੇ ਵੀ ਨਾਨਕੇ ਆਸਲ ਨੇ ਅਤੇ ਬੜਾ ਵਧੀਆ ਉਹਨਾਂ ਨੇ ਜੀਵਨ ਬਸਰ ਕੀਤਾ, ਆਪਣੇ ਬੱਚਿਆਂ ਨੂੰ ਚੰਗੀ ਸਿੱਖਿਆ ਦੇ ਕੇ ਗਏ ਨੇ, ਬਹੁਤ ਵਧੀਆ ਉਹਨਾਂ ਨੇ ਜਾਇਦਾਦ ਪੱਖੋਂ ਵੀ ਕੋਈ ਕਸਰ ਨਹੀਂ ਛੱਡੀ, ਬੱਚਿਆਂ ਨੂੰ ਆਪਣੀ ਜਾਇਦਾਦ ਨੂੰ ਚੰਗੀ ਬਣਾ ਕੇ ਦੇ ਕੇ ਗਏ ਨੇ। ਸੋ ਬਹੁਤ ਇੱਕ ਢੱਲ ਸਚਾਈ ਹੈ, ਇਹਦੇ ਤੋਂ ਆਪਾਂ ਮੁਨਕਰ ਨਹੀਂ ਹੋ ਸਕਦੇ। ਮੈਂ ਉਹਨਾਂ ਨੂੰ ਆਪਣੀਆਂ ਦਿਲ ਦੀਆਂ ਗਹਿਰਾਈਆਂ ਵਿੱਚੋਂ ਸ਼ਰਧਾ ਦੇ ਫੁੱਲ ਭੇਟ ਕਰਦਾ ਹੋਇਆ ਗੁਰੂ ਸਾਹਿਬ ਦੇ ਚਰਨਾਂ ਵਿੱਚ ਅਰਦਾਸ ਕਰਦਾ ਹੈ ਕਿ ਸੱਚੇ ਪਾਤਸ਼ਾਹ ਉਹਨਾਂ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਦੇਵੀ, ਪਿੱਛੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੀ। ਇਹਨਾਂ ਹੀ ਲਫ਼ਜ਼ਾਂ ਨਾਲ ਮੈਂ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸਰਦਾਰ ਅਮਰੀਕ ਸਿੰਘ ਜੀ ਜੋਧਪੁਰੀ, ਮੈਂ ਬੇਨਤੀ ਕਰਾਂ ਸਰਦਾਰ ਅਮਰੀਕ ਸਿੰਘ ਜੀ ਪ੍ਰਧਾਨ ਕੇਵਲ ਸੰਤਾਂ ਦੇ ਦਰਸ਼ਨ ਹੀ ਕਰਨ ਦੋ ਮਿੰਟ ਵਾਸਤੇ। ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਹਾਜ਼ਰ ਕਰ ਰਹੇ, ਗੁਰੂ ਰੂਪ ਨੂੰ ਖਾਲਸਾ ਸਾਹਿਬ ਸਿੰਘ ਜੀ ਪਿਆਰ ਦਾ ਸਤਿ ਪਿਆਰ ਵੀ ਦੇਈਏ। ਅੱਜ ਕਿਹਾ ਕਿ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਵਿਛੜੀ ਹੋਈ ਰੂਹ ਸਰਦਾਰ ਮਹਿੰਦਰ ਸਿੰਘ ਜੀ ਮਹਿਲ ਜਿਨ੍ਹਾਂ ਦੀ ਅੰਤਮ ਅਰਦਾਸ ਵਿੱਚ ਸ਼ਾਮਿਲ ਹੋਏ ਹਾਂ। ਮੇਰੇ ਤੋਂ ਪਹਿਲਾਂ
ਬੋਲਣ ਵਾਲੇ ਬੁਲਾਰਿਆਂ ਨੇ ਆਪ ਨੂੰ ਬੜੀ ਵਿਸਤਾਰ ਸਾਹਿਬ ਦੱਸਿਆ ਹੈ। ਸਰਦਾਰ ਅਮਰਿੰਦਰ ਸਿੰਘ ਜੀ ਮੈਂ ਇੱਕ ਸਾਰੇ ਹੁਕਮਰਾਨ ਪੂਰੇ ਇਨਸਾਨ ਸਨ ਔਰ ਇੱਕ ਐਸਾ ਵਿਅਕਤੀ ਸਨ ਜਿਨ੍ਹਾਂ ਨੇ ਕਿਸੇ ਦੇ ਨਾਲ ਕੋਈ ਧਰੋਹ ਨਹੀਂ ਕਮਾਇਆ ਔਰ ਆਪਣੀ ਜ਼ਿੰਦਗੀ ਜਿਹੜੀ ਹੈ ਨਿਰਪੱਖ ਹੋ ਕੇ ਔਰ ਸਾਰਿਆਂ ਦੇ ਨਾਲ ਪਿਆਰ ਮੌਤ ਪਾ ਕੇ ਸਾਰਿਆਂ ਨਾਲ ਪਿਆਰ ਦੀ ਸਾਂਝ ਬਣਾ ਕੇ ਆਪਣੀ ਜ਼ਿੰਦਗੀ ਦੇ ਜਿਹੜੇ ਆ ਉਹ ਪਾਲ ਬਦੀਰ ਕੀਤੇ ਹੈ। ਇਹੋ ਜਿਹੇ ਇਨਸਾਨਾਂ ਦੇ ਚਲੇ ਜਾਣ ਦੇ ਨਾਲ ਜਿੱਥੇ ਪਰਿਵਾਰ ਨੂੰ ਨਾਮ ਪੂਰਾ ਹੋਣ ਵਾਲਾ ਘਾਟਾ, ਸਾਕਾ ਸਰਬੰਧੀਆਂ ਨੂੰ ਨਾਮ ਪੂਰਾ ਹੋਣ ਵਾਲਾ ਘਾਟਾ ਪਿਆ ਹੈ। ਸੋ ਮੈਂ ਸਤਿਗੁਰ ਸੱਚੇ ਪਾਤਸ਼ਾਹ ਜੀ ਚਰਨਾਂ ਵਿੱਚ ਅਰਦਾਸ ਬੇਨਤੀ ਕਰਦਾ ਹੈ। ਸਤਿਗੁਰ ਸੱਚੇ ਪਾਤਸ਼ਾਹ ਜੀ ਉਹਨਾਂ ਨੂੰ ਨਿਵਾਸ ਆਪਣੇ ਸਥਾਨ ਵਿੱਚ ਬਖਸ਼ੇ ਅਤੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਦਾਰ ਹਰੀ ਸਿੰਘ ਜੀ ਪ੍ਰਧਾਨ, ਹੁਣ ਮੈਂ ਬੇਨਤੀ ਕਰਾਂਗਾ ਸਰਦਾਰ ਸਤਨਾਮ ਸਿੰਘ ਜੀ ਮਨਾਵਾਂ, ਜਿਨ੍ਹਾਂ ਦਾ ਨੌਜਵਾਨ ਪੁੱਤਰ ਥੋੜ੍ਹੇ ਦਿਨ ਪਹਿਲਾਂ ਸੰਖੇਪ ਦੀ ਬਿਮਾਰੀ ਤੋਂ ਸਤਿਗੁਰੂ ਜੀ ਦੇ ਚਰਨਾਂ ਵਿੱਚ ਜਾ ਪਹੁੰਚੇ ਸਨ। ਬਹੁਤ ਹੀ ਮਿਲਨਸਾਰ ਸਨ। ਵੀਰ ਚਮਕੌਰ ਸਿੰਘ ਜੀ, ਜਿਨ੍ਹਾਂ ਨੂੰ ਛੋਟਾ ਨਾਮ ਮੋਦੀ ਮਹਿਲ ਕਰਕੇ ਬੁਲਾਉਂਦੇ ਸਨ, ਉਹਨਾਂ ਦੇ ਹੋਣਹਾਰ ਬੇਟੇ। ਹੁਕਮ ਹੈ ਸਤਿਗੁਰੂ ਜੀ ਦਾ, ਜਿਵੇਂ ਉਹਦਾ ਹੁਕਮ ਹੋਵੇ। ਸਰਦਾਰ ਸਤਨਾਮ ਸਿੰਘ ਜੀ ਮਨਾਵਾਂ। ਚਾਵਰ ਛਤਰ ਸੁਭਾਸ਼ ਦੇ ਮਾਲਕ ਸਾਹਿਬਾ ਕਮਾਲ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਵਿੱਚ ਮਿਲ ਬੈਠੇ ਹਾਂ। ਗੁਰੂ ਰੂਪ ਗੁਰੂ ਖਾਲਸਾ ਸਾਹਿਬ ਸੰਗਤ ਜੀ ਫਤਿਹ ਅੱਜ ਕਰਦਾ ਹਾਂ। ਫਤਿਹ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰੱਖੇ ਹੋਏ ਸ੍ਰੀ ਅਖੰਡ ਪਾਠ ਸਾਹਿਬ ਜੀ ਦੇ ਭੋਗ ਤੋਂ ਉਪਰੰਤ ਡਿੱਠੇ ਸਭੇ ਥਾਪ ਨਹੀਂ ਕੁਝ ਜਿਹਾ ਬਦੋ ਪੁਰਖ ਵਧਾਤੇ ਤਾਂ ਤੋਂ ਸੋਹੇ। ਸ੍ਰੀ ਦਰਬਾਰ ਸਾਹਿਬ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਹਜ਼ੂਰੀ ਰਾਗੀ ਜੱਥੇ ਨੇ ਬਹੁਤ ਹੀ ਵਿਰਾਗਮਈ ਕੀਰਤਨ ਕਰ ਸੰਗਤਾਂ ਨੂੰ ਨਿਹਾਲ ਕੀਤਾ ਹੈ। ਉਸ ਤੋਂ ਉਪਰੰਤ ਅੰਤੇ ਸਤਿਗੁਰ ਬੋਲਿਆ, ਮੈਂ ਪਿੱਛੇ ਕੀਰਤਨ ਕਰਿਓ ਗੁਰਬਾਨ ਜੀ ਕੇਸੋ ਗੋਪਾਲ ਪੰਡਿਤ ਸੱਜੋ ਹਰ ਹਰ ਕਥਾ ਪੜੇ ਪੜੇ। ਬਹੁਤ ਹੀ ਸਤਿਕਾਰਯੋਗ ਕਾਰ ਸੇਵਾ ਵਾਲੇ ਸੰਤ ਬਾਬਾ ਮੇਜਰ ਸਿੰਘ ਜੀ ਵਾਂ ਵਾਲਾ, ਉਹਨਾਂ ਨੇ ਸੰਗਤਾਂ ਨੂੰ ਕਥਾ ਕਰਕੇ ਨਿਹਾਲ ਕੀਤਾ। ਪਰਮ ਸਤਿਕਾਰਯੋਗ ਖਾਲਸਾ ਜੀ ਫਰੀਦ ਸਾਹਿਬ ਗੁਰਬਾਣੀ ਅੰਦਰ ਬੜਾ ਸੁੰਦਰ ਲੱਗਾ, ਫਰੀਦਾ ਕਿੱਥੇ ਤੈਂਡੇ ਮਾਪਿਆ ਜਿੰਨੀ ਤੂੰ ਜਣਿਓ ਹੋਏ ਤੈ ਪਾਸੋਂ ਲੱਗ ਗਏ ਤੂੰ ਅਜੇ ਨਾ ਪਤੀ ਨੀ। ਕਬੀਰ ਸਾਹਿਬ ਗੁਰਬਾਣੀ ਅੰਦਰ ਬੜਾ ਸੁੰਦਰ ਲਿਖਦੇ ਨੇ, ਕਬੀਰ ਕਿਹਾ ਜਾਂਦਾ ਕਿ ਮਰੇਂਗੇ ਕੈਸਾ ਮਰਨਾ ਹੋਏ ਜੇਕਰ ਸਾਹਿਬ ਮਨ ਵਿਸਰੇ ਤਾਂ ਸਹਿਲਾ ਮਰਨਾ। ਬਹੁਤ ਹੀ ਸਤਿਕਾਰਯੋਗ ਮੇਰੇ ਤੋਂ ਬੋਲਣ ਵਾਲੇ ਬੁਲਾਰਿਆਂ ਨੇ ਬਹੁਤ ਕੁਛ ਇਸ ਪਰਿਵਾਰ ਬਾਰੇ ਦੱਸਿਆ ਹੈ, ਲੇਕਿਨ ਪਰਮ ਸਤਿਕਾਰਯੋਗ ਖਾਲਸਾ ਜੀ ਇਹ ਮਹਿਲ ਪਰਿਵਾਰ ਸਰਦਾਰ ਵਿਰਸਾ ਸਿੰਘ ਜੀ, ਸਰਦਾਰ ਮਹਿੰਦਰ ਸਿੰਘ, ਇੱਕ ਰਾਮ ਤੇ ਲਕਸ਼ਮਣ ਦੀ ਡਿਊਟੀ ਸੀ। ਬਹੁਤ ਆਪਣੇ ਜੀਵਨ ਦੇ ਵਿੱਚ ਉਹਨਾਂ ਨੂੰ ਦੁੱਖਾਂ ਦਾ ਵੀ ਟਾਕਰਾ ਕਰਨਾ ਪਿਆ। ਮੇਰੀ ਭੈਣ ਤੋਂ ਮੁਰਾਦ ਸਰਦਾਰ ਸੁਰਜੀਤ ਸਿੰਘ ਜੀ, ਸਾਡਾ ਛੋਟਾ ਵੱਡਾ ਵੀ, ਉਹਨੇ ਇੱਕ ਵਾਰ ਇਲਾਕੇ ਨੂੰ ਹਿਲਾ ਕੇ ਰੱਖ ਦਿੱਤਾ ਸੀ ਉਹਦੀ ਮੌਤ ਸਮੇਂ। ਲੇਕਿਨ ਮੈਂ ਇੱਕ ਬੇਨਤੀ ਕਰਦਾ, ਮੌਤਾਂ ਕਦੇ ਭੁੱਲਦੀਆਂ ਨਹੀਂ। ਉਸ ਤੋਂ ਬਾਅਦ ਮੈਂ ਸਰਦਾਰ ਪ੍ਰਤਾਪ ਸਿੰਘ ਦਾ ਚਲੇ ਜਾਣਾ ਇੱਕ ਅਸਹਿ ਵਿਛੋੜਾ, ਲੇਕਿਨ ਕੀਤਾ ਕੁਝ ਨਹੀਂ ਜਾ ਸਕਦਾ। ਇਹ ਸਾਡੇ ਪਰਿਵਾਰ ਨੇ ਕਿੱਤਾ ਵੀ ਉਹ ਸ਼ੁਰੂ ਕੀਤਾ ਜੋ ਸਿੱਖਾਂ ਦੇ ਪਹਿਲੇ ਨਾਨਕ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਆਪ ਕਰਤਾਰਪੁਰ ਦੀ ਪਵਿੱਤਰ ਧਰਤੀ ਤੇ ਹਲਦੀ ਜੰਗੀ ਫੜ ਕੇ ਸਾਨੂੰ ਇਹ ਗੱਲ ਦਰਸਾਈ, ਘਾਲ ਖਾਏ ਕਿਛ ਹੱਥੋਂ ਦੇ ਨਾਨਕ ਰਾਹ ਪਛਾਣੇ ਸੇ। ਸੇਵਾ ਦੀ ਗੱਲ ਮੇਰਾ ਵੀਰ ਕਰ ਰਿਹਾ ਸੀ ਸਰਦਾਰ ਅਮਰੀਕ ਸਿੰਘ, ਅੱਜ ਉਹ ਬਿਲਕੁਲ ਹੀ ਤੁਹਾਡੇ ਲਾਗੇ ਗੁਰਦੁਆਰਾ ਸਾਹਿਬ ਬਣਿਆ, ਕਿਰਤ ਵਿਰਤ ਕਰ ਧਰਮ ਦੀ ਹੱਥੋਂ ਦੇ ਕੇ ਭਲਾ ਬਣਾਉਣਾ। ਇਹ ਗੁਰਦੁਆਰਾ ਸਾਹਿਬ ਇੱਥੇ ਲਾਗੇ ਲਾਗੇ ਹਵੇਲੀਆਂ ਦੇ ਕੋਲੇ ਕੋਈ ਗੁਰਦੁਆਰਾ ਸਾਹਿਬਾਨ ਨਹੀਂ ਸਨ। ਸਰਦਾਰ ਭਿੰਦਰ ਸਿੰਘ ਹੋਰਾਂ ਨੇ
ਔਰ ਉੱਥੋਂ ਦੇ ਸਾਰੇ ਵੀਰਾਂ ਨੇ ਰਲ ਕੇ ਇੱਕੋ ਕੀਤਾ ਤੇ ਗੁਰਦੁਆਰਾ ਸਾਹਿਬ ਬਣਾਇਆ। ਅੱਜ ਵੀ ਜਿੱਥੇ ਨਿਰੰਤਰ ਦੋ ਵੇਲੇ ਉੱਥੇ ਅੰਮ੍ਰਿਤ ਵੇਲੇ ਵੀ ਨਿਤਨੇਮ ਹੁੰਦਾ ਔਰ ਸ਼ਾਮਾਂ ਨੂੰ ਰਹਿਰਾ ਸਾਹਿਬ ਦਾ ਪਾਠ ਹੁੰਦਾ। ਮਹਾਂਪੁਰਖ ਆਏ ਨੇ ਕੀ ਆਇਆ ਸੋ ਪਰਮ ਸਤਿਕਾਰਯੋਗ ਖਾਲਸਾ ਜੀ ਸਰਦਾਰ ਮਹਿੰਦਰ ਸਿੰਘ ਦੇ ਬੇਟੇ ਦਾ ਜ਼ਿਕਰ ਕਰਦਾ। ਆਪਾਂ ਸਾਰੇ ਸੰਸਾਰੀ ਜੀ ਹਾਂ, ਆਪਾਂ ਸਾਰਾ ਕੁਝ ਦੇਖ ਰਹੇ ਹਾਂ, ਬਹੁਤ ਔਖੀ ਕਹਾਣੀ ਆ। ਇੱਕ ਪਿੰਡ ਦੇ ਵਿੱਚੋਂ ਦੂਜੇ ਪਿੰਡ ਆ ਗਏ, ਉੱਥੇ ਉਹਨਾਂ ਲੋਕਾਂ ਦੇ ਸ਼ਰੀਕੇ ਭਾਈਚਾਰੇ ਕਈ ਕਿਸਮ ਦੀਆਂ ਗੱਲਾਂ ਹੁੰਦੀਆਂ, ਲੇਕਿਨ ਉਹ ਵੀਰ ਸੁਖਵਿੰਦਰ ਸਿੰਘ ਬੱਬੂ ਨੇ ਆਸਲਾ ਵਿੱਚੋਂ ਆਣ ਕੇ ਜਦੋਂ ਇੱਥੇ ਨਵੀਂ ਪੰਚਾਇਤ ਆ ਜਿਹੜਾ ਸਾਰਾ ਗਿਰ ਗਿਆ ਸੀ, ਇਹ ਭਾਵੇਂ ਆਸਲਾ ਦੀ ਜ਼ਮੀਨ ਹੈ ਲੇਕਿਨ ਇਹਨੂੰ ਇਸ ਬੰਨੇ ਜੋੜਿਆ ਤੇ ਵੀਰ ਬੱਬੂ ਨੂੰ ਉਸ ਪਿੰਡ ਦੀ ਸਰਪੰਚੀ ਜੋ ਇੱਕ ਮੋਹਤ ਬਰੀ ਹੋਈ ਹੈ ਪਿੰਡ ਦੀ ਉਹ ਵੀ ਕਰਨ ਦਾ ਮੌਕਾ ਮਿਲਿਆ। ਔਰ ਬਹੁਤ ਹੀ ਸਤਿਕਾਰਯੋਗ ਮੇਰੇ ਚਾਚਾ ਜੀ ਸਰਦਾਰ ਅਮਰਜੀਤ ਸਿੰਘ ਜੋ ਬੱਬੂ ਦੀ ਛੋਟੀ ਭੈਣ ਹੈ, ਉਹ ਸਰਦਾਰ ਅਮਰਜੀਤ ਸਿੰਘ ਜੋ ਸਰਦਾਰ ਠਾਕੁਰ ਸਿੰਘ ਦੀ ਥਾਣੇਦਾਰ ਦੇ ਪੁੱਤਰ ਨੇ ਔਰ ਸਾਡੇ ਪਿੰਡ ਵਿੱਚੋਂ ਸਭ ਤੋਂ ਵੱਡੇ ਇਸ ਵੇਲੇ ਲੈਂਡਲਾਰਡ ਨੇ, ਉਹਨਾਂ ਦੀ ਨੂੰਹ ਸੋ ਰਿਸ਼ਤੇਦਾਰੀ ਵੀ ਹੈ। ਮੈਂ ਆਪਣੀਆਂ ਦਿਲ ਦੀਆਂ ਗਹਿਰਾਈਆਂ ਵਿੱਚ ਸਤਿਗੁਰੂ ਜੀ ਦੇ ਚਰਨਾਂ ਵਿੱਚ ਅਰਦਾਸ ਕਰਦਾ ਹਾਂ, ਸੱਚੇ ਪਾਤਸ਼ਾਹ ਕਿਰਪਾ ਕਰਿਓ। ਉਹ ਸਾਡੇ ਰੰਗਲੇ ਸੱਜਣ ਤੋਂ ਦੁਨੀਆਂ ਵਿੱਚ ਰਹਿੰਦਿਆਂ ਕਿਤੇ ਗਾਇਬ ਗਾਇਬ ਕੇ ਗਲਤੀ ਹੋ ਗਈ ਹੋਵੇ, ਅਣਜਾਣ ਸਮਝ ਕੇ ਮੁਆਫ ਕਰਿਓ। ਪਿੱਛੇ ਪਰਿਵਾਰ ਨੂੰ, ਸਕਿਆਂ ਨੂੰ, ਸੰਬੰਧੀਆਂ ਨੂੰ, ਰਿਸ਼ਤੇਦਾਰਾਂ ਨੂੰ ਭਾਣਾ ਮੰਨਣ ਦਾ ਬਲ ਬਖਸ਼ਣਾ। ਇੱਕ ਗੱਲ ਸਰਦਾਰ ਰਣਜੀਤ ਸਿੰਘ ਦੀ ਗੱਲ ਸਭ ਕਰਕੇ ਗਏ ਤੇ ਮੈਂ ਉਸ ਗੱਲ ਨੂੰ ਦੁਹਰਾਉਣਾ ਚਾਹੁੰਦਾ ਕਿ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਪੁੱਤਰੋ ਧੀਓ ਅੰਮ੍ਰਿਤਧਾਰੀ ਹੋ ਕੇ ਜੀਓ, ਫਤਿਹ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ। ਬੇਨਤੀ ਹੈ ਕਿ ਮੇਰੇ ਰਿਸ਼ਤੇਦਾਰੀ ਵਿੱਚ ਇੱਕ ਮੌਤ ਹੋ ਗਈ ਹੈ, ਮੈਂ ਸੰਸਕਾਰ ਤੇ ਜਾਣਾ, ਲੀਡਰ ਸਾਹਿਬਾਨਾਂ ਨੇ ਬੋਲਣਾ, ਉਹਨਾਂ ਨੂੰ ਜ਼ਰੂਰ ਸੁਣ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸਾਨੂੰ ਸਰਦਾਰ ਸਤਨਾਮ ਸਿੰਘ ਜੀ ਮਨਾਵਾਂ, ਬਹੁਤ ਬਹੁਤ ਧੰਨਵਾਦ। ਬਾਬਾ ਚਰਨਜੀਤ ਸਿੰਘ ਜੀ ਸੰਪਰਦਾ ਦਲ, ਬਾਬਾ ਵਿਧੀ ਚੰਦ ਜੀ ਸੁਰ ਸਿੰਘ ਵਾਲੇ ਮਹਾਂਪੁਰਸ਼ ਪਹੁੰਚੇ ਨੇ ਇਸ ਸੋਗਮਾਈ ਸਮੇਂ ਦੇ ਵਿੱਚ, ਬਹੁਤ ਬਹੁਤ ਧੰਨਵਾਦ। ਬਾਬਾ ਹਰਚਰਨ ਦਾਸ ਜੀ ਦੂਲਗੋਨਾ ਵਾਲੇ ਵੀ ਉਹਨਾਂ ਦੇ ਨਾਲ ਪਹੁੰਚੇ ਨੇ। ਸਮੇਂ ਦੀ ਘਾਟ ਨੂੰ ਮੁੱਖ ਰੱਖਦੇ ਹੋਏ ਕੁਛ ਬੁਲਾ ਰਹੇ ਨੇ, ਉਹਨਾਂ ਨੂੰ ਮੈਂ ਬੁਲਾ ਨਹੀਂ ਸਕਿਆ, ਉਹਨਾਂ ਦੀ ਹਾਜ਼ਰੀ ਮੈਂ ਇਸ ਤਰ੍ਹਾਂ ਲਾ ਦੂੰਗਾ। ਅਤੇ ਹੁਣ ਮੈਂ ਬੇਨਤੀ ਕਰਾਂ ਸਰਦਾਰ ਗੁਰਲਾਲ ਸਿੰਘ ਜੀ ਸੈਦੋ ਤੋਂ ਚੰਦ ਮਿੰਟ ਵਾਸਤੇ ਸੰਗਤਾਂ ਦੇ ਦਰਸ਼ਨ ਕਰਨਗੇ। ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਮਹਿੰਦਰ ਸਿੰਘ ਜੀ ਦੀ ਅੰਤਮ ਅਰਦਾਸ ਵਿੱਚ ਸ਼ਾਮਲ ਗੁਰੂ ਰੂਪ ਸਾਹਿਬ ਸਿੰਘ ਜੀ ਫਤਿਹ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸੰਪਰਦਾ ਦਲ ਬਾਬਾ ਵਿਧੀ ਚੰਦ ਸਿੰਘ ਜੀ, ਬਾਬਾ ਅਵਤਾਰ ਸਿੰਘ ਜੀ ਸੁਰ ਸਿੰਘ ਵਾਲੇ ਉਹਨਾਂ ਦੇ ਬੇਬੇ, ਉਹ ਵੀ ਆਪਣੇ ਵੱਲੋਂ ਸਰੋ ਪਾਉ ਦੀ ਕੋਸ਼ਿਸ਼ ਕਰ ਰਹੇ ਨੇ। ਬਾਬਾ ਹਰਚਰਨ ਦਾਸ ਜੀ ਦੂਲਗੋਨਾ ਵਾਲੇ ਬੋਲੇ ਸੁਨਿਹਾਲ ਬੋਲੇ